ਜਸ ਗੱਲਬਾਤ ਦੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਸਾਰਿਆਂ ਨੂੰ ਅਰਵਿੰਦ ਕੌਰ ਦੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਬਿਲਕੁਲ ਮੈਂ ਤੁਹਾਨੂੰ ਕੱਲ੍ਹ ਦੱਸਿਆ ਸੀ ਕਿ ਵੀ ਹੈਵ ਸਪੈਸ਼ਲ ਐਪੀਸੋਡ ਟੂਡੇ ਜਿਸ ਤਰ੍ਹਾਂ ਅਸੀਂ ਕੰਟੀਨਿਊ ਕਰ ਰਹੇ ਹਾਂ ਵੀਕ ਬਿਫੋਰ ਤੇ ਜਸਲੀਨ ਕੌਰ ਜੀ ਸਾਡੇ ਕੋਲ ਆਏ ਸੀ ਐਂਡ ਵੀ ਵਰ ਟਾਕਿੰਗ ਅਬਾਊਟ ਲਰਨਿੰਗ ਡਿਸਬਿਲਿਟੀਜ਼ ਔਟਿਜ਼ਮ ਐਂਡ ਯੂ ਨੋ ਸੋ ਮੈਨੀ ਮੋਰ ਥਿੰਗਸ ਸੋ ਅੱਜ ਖਾਸ ਤੌਰ 'ਤੇ ਫਿਰ ਆਏ ਨੇ ਸੋ ਥੈਂਕ ਯੂ ਸੋ ਮਚ ਜਸਲੀਨ ਫੋਰ ਕਮਿੰਗ ਹੇਅਰ ਐਂਡ ਥੈਂਕ ਯੂ ਮਿਲੀ ਥੈਂਕ ਯੂ ਫੋਰ ਬੀਂਗ ਔਨ ਮਾਈ ਸ਼ੋ ਆਫ ਕੋਰਸ ਸੋ ਜਸਲੀਨ ਨੂੰ ਤੁਸੀਂ ਸਾਰੇ ਮਿਲੇ ਹੋ ਜਸਲੀਨ ਥੈਂਕ ਯੂ ਫੋਰ ਬੀਂਗ ਹੇਅਰ ਐਂਡ ਮਿਲੀ ਇਜ਼ ਅ ਸਪੈਸ਼ਲ ਐਡ ਟੀਚਰ ਇਨ ਯੂ ਨੋ ਨਿਊਯਾਰਕ ਸਿਟੀ ਸਕੂਲਸ ਸੋ ਥੈਂਕ ਯੂ ਫੋਰ ਬੀਂਗ ਹੇਅਰ ਮਿਲੀ ਆਫ ਕੋਰਸ Of course. I'm glad to be here with you. Thank you. And my audience is waiting and please tusi vi sare jo sochde ho ki koi sawal hega aaj assi zyada gal karange tin to hor vadde jehde bacche assi 0 to 3 years dal last time gal kiti si and mili just to you know brief you that we were talking about disabilities learning disabilities especially in kids who are much younger like 0 to 3 years and today though we are doing 3 plus for the kids 3 plus but I really can't feel like it's not enough to emphasize that we have to be so vigilant when the kids are younger I totally agree with you so main I'm sorry aaj thodi ji english lada kyunki sade guest jada hai oh you know english bolan wale ne she's a spanish and she speaks english and she doesn't speak punjabi assi sikha ke bhejange by the time you know you're done with this show you'll know a little bit punjabi that's good great assi sara nu apna bana lende ha so the thing is ki par her expertise is so good especially in the subject we are talking about so we thought we should have her on our show so Millie what do you think what are the things parents must keep in mind when they have kids very young I totally agree with you this is such an important topic for families at home and one of the most important things that parents can do for their children when they're at home is to have books that they can bump into in the house so kids get familiarized with the format the squareness which side is up which side is down if the pages roll this way so they should have a family time story time where parents are reading their stories to the children at night I would recommend do this every day like a family ritual like we eat every day we sit at the table every day so let's have some stories to read to our children every day wow. make it something that the kids are expecting a celebration where you sit and the kid is expecting mama and papa to act out the characters to read so they listen to the language and they can hear the fluency how it flows what it sounds like right. where they pause the words it builds vocabulary it also builds comprehension it builds the children's intellect and his curiosity to learn and to understand language and to understand stories and relate to them and to empathize and start growing up in that whole culture of literacy it starts at home with the parents so I must tell you ki jis tarah sanu teachers da mera khayal hai bachchan de homework de vich zarur aandi hai 15 minute inne pages zarur padho assi kai wari ohnu you know ek ritual samajh ke chhod dende ha but she is saying it kehnde hai ki bilkul ohde experience to bol rahi hai ki kinna important hai right from the beginning books nal familiar karna bachchan books or jis tarah mili das rahi hai ki oh sidha pakdan nahi samajh jaan putthi book hai te fir ohna nu samajh aa jaye ki nahi eh putthi pakdi hui eh sare chote chote pointers hain jehde ohna nu lagde hain ki every child whether the child has disability or not every child must be exposed to time jis tarah keh rahe hain ki family time hoye ik celebrate kar rahe hain ik evening nu ikatthe baithe hain mother father son to pehle ਥੋੜ੍ਹਾ ਜਿਹਾ ਉਹਨਾਂ ਨੂੰ ਬੁੱਕ ਰੀਡ ਕਰਕੇ ਉਹ ਸਾਰਾ ਇਹਨਾਂ ਨੂੰ ਲੱਗਦਾ ਕਿ ਬਹੁਤ ਇੰਪੋਰਟੈਂਟ ਹੈ ਸੋ ਉਹਦੇ ਇਲਾਵਾ ਜਿਵੇਂ ਜਸਲੀਨ ਅਸੀਂ ਪਹਿਲੇ ਗੱਲ ਕਰ ਰਹੇ ਸੀ ਹੋਰ ਜਿਹੜੀਆਂ ਪੁਆਇੰਟਸ ਅਸੀਂ ਕਹਿੰਦੇ ਬੜੇ ਡਿਫਰੈਂਟ ਡਿਵੈਲਪਮੈਂਟਲ ਯੂ ਨੋ ਇਸ਼ੂਜ਼ ਹੁੰਦੇ ਨੇ ਉਹ ਜ਼ਰੂਰ ਪਕੜ ਲਓ ਤਾਂ ਕਿ ਜੋ ਅਸੀਂ ਅੱਜ ਗੱਲ ਕਰਨ ਲੱਗੇ ਉਹਦੀ ਨੌਬਤ ਨਾ ਆਏ ਹਾਂਜੀ ਸੋ ਉਹ ਸਾਰੇ ਇੱਕ ਮਿੰਟ 'ਚ ਅਸੀਂ ਯੂ ਨੋ ਰਿਪੀਟ ਕਰ ਸਕਦੇ ਹਾਂ ਕਿ ਜਿਵੇਂ ਡਿਵੈਲਪਮੈਂਟਲ ਹੈਗੇ ਹੈ ਹੋਰ ਕੋਗਨੀਟਿਵ ਹੈਗੇ ਹੈ ਸੋ ਜਿਸ ਤਰ੍ਹਾਂ ਅਸੀਂ ਪੁਰਾਣੇ ਫਸਟ ਪ੍ਰੋਗਰਾਮ ਵਿੱਚ ਮੈਂਸ਼ਨ ਕੀਤਾ ਸੀ ਇਸ ਤਰ੍ਹਾਂ ਹੀ ਡਿਸਬਿਲਟੀਜ਼ ਕੰਟੀਨਿਊਸ ਹੁੰਦੀਆਂ ਫਿਜ਼ੀਕਲ ਡਿਸਬਿਲਟੀ ਜਿੱਥੇ ਲਿਮਿਟਿਡ ਮੂਵਮੈਂਟ ਹੁੰਦੀ ਹੈ ਜਿਹਦੇ ਵਿੱਚ ਸਾਡੇ ਕੋਲ ਇੱਕ
ਫੈਮਿਲੀ ਨੇ ਕਾਲ ਕੀਤੀ ਸੀ ਐਮ ਐਸ ਸੀ ਬੱਚੇ ਨੂੰ ਜੀ, ਅਤੇ ਉਹਨਾਂ ਨੂੰ ਫਿਜ਼ੀਕਲ ਥੈਰੇਪਿਸਟ ਦੀ ਲੋੜ ਹੈ, ਬੱਚੇ ਨੂੰ ਮੇ ਬੀ ਵੀਲ ਚੇਅਰ ਚਾਹੀਦਾ ਹੈ, ਕਈ ਬੱਚੇ ਸਪੀਚ ਥੈਰੇਪੀ ਡਿਲੇ ਹੁੰਦਾ ਹੈ, ਕਈ ਬੱਚਿਆਂ ਨੂੰ ਆਡੀਟਰੀ ਪ੍ਰੋਸੈਸਿੰਗ ਡਿਸਆਰਡਰ ਹੁੰਦਾ ਹੈ, ਕਈ ਬੱਚਿਆਂ ਨੂੰ ਕੋਗਨੀਟਿਵ ਡਿਸਬਿਲਿਟੀ ਆਉਂਦੀ ਹੈ ਜੀ, ਅਤੇ ਡਿਫਰੈਂਟ ਡਿਫਰੈਂਟ ਡਿਸਬਿਲਿਟੀਜ਼ ਉਹਨਾਂ ਦੇ ਨਾਮ ਵੀ ਹੈਗੇ, ਪੇਰੈਂਟਸ ਕੁਝ ਫੈਮਿਲੀਅਰ ਹੋਣੇ, ਡਿਸਲੈਕਸੀਆ, ADHD, ADD, autism. So, ਸੀ ਕਿ ਜ਼ਰੂਰ ਤੁਹਾਨੂੰ ਲੱਗਦਾ ਹੈ ਅਗਰ ਤੇ ਤੁਸੀਂ ਇਵੈਲੂਏਟ ਕਰਾਓ, ਇਵੈਲੂਏਸ਼ਨ ਤਾਂ ਬਹੁਤ ਜ਼ਰੂਰੀ ਹੈ. ਜੋ ਇਹ ਕਹਿ ਰਹੀ ਸੀ ਕਿਤਾਬ ਪੜ੍ਹਨੀ ਬੱਚੇ ਨੇ ਸ਼ੁਰੂ ਕੀਤੀ ਔਰ ਤੁਸੀਂ ਨੋਟ ਕਰ ਰਹੇ ਹੋ ਕਿ ਬੱਚਾ ਤਾਂ ਪੜ੍ਹ ਹੀ ਨਹੀਂ ਪਾ ਰਿਹਾ, ਕੋਈ ਡਿਲੇ ਹੈਗਾ, ਅਤੇ ਉਸ ਟਾਈਮ ਕੀ ਕਰਨਾ ਚਾਹੀਦਾ? ਇਹ ਨਹੀਂ ਕਰਾਂਗੇ ਕਿ ਇਗਨੋਰ ਕਰੀਏ, ਇਹ ਨਹੀਂ ਪੜ੍ਹਦਾ. ਹਾਂ ਹਾਂਜੀ, ਅਤੇ ਤੁਸੀਂ ਸਕੂਲ ਵਿੱਚ ਜਾਓ, ਰਾਈਟ, ਸਕੂਲ ਤੁਹਾਡੀ ਹੈਲਪ ਕਰੇਗਾ, ਸਾਈਕੋਲੋਜਿਸਟ ਨਾਲ ਗੱਲ ਕਰੋ, ਸੋਸ਼ਲ ਵਰਕਰ ਨਾਲ ਗੱਲ ਕਰੋ, ਉਹ ਰੈਕਮੈਂਡੇਸ਼ਨ ਦੇਣਗੇ ਟੂ ਗੈਟ ਸਾਈਕੋਲੋਜੀਕਲ ਇਵੈਲੂਏਸ਼ਨ, ਐਜੂਕੇਸ਼ਨਲ ਇਵੈਲੂਏਸ਼ਨ, ਨਿਊਰੋਸਾਈਕੋਲੋਜੀਕਲ ਇਵੈਲੂਏਸ਼ਨ. ਇਹ ਡਿਫਰੈਂਟ ਟਾਈਪ ਦੀ ਇਵੈਲੂਏਸ਼ਨਸ ਹੈ ਜੋ ਸਾਡੇ ਨੂੰ ਸ਼ੋ ਕਰੇਗੀ ਕੀ ਬੱਚੇ ਦੀ ਡਿਸਬਿਲਿਟੀ ਹੈ. ਇੱਕ ਵਾਰੀ ਡਿਸਬਿਲਿਟੀ ਪਕੜ ਵਿੱਚ ਆ ਜਾਏ, ਉਸ ਤੋਂ ਬਾਅਦ ਸਾਡਾ ਨੈਕਸਟ ਸਟੈਪ ਹੁੰਦਾ ਹੈ ਪ੍ਰੋਪਰ ਥੈਰੇਪਿਸਟ ਅਸਾਈਨ ਕਰਨਾ ਬੇਸਡ ਔਨ ਦੇਅਰ ਡਿਸਬਿਲਿਟੀ, ਔਰ ਜਿੰਨਾ ਟਾਈਮ 'ਤੇ ਕਰਾਂਗੇ ਉਨਾ ਬੈਟਰ ਹੈਗਾ. ਸੋ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਸੀ ਕਿ ਕਾਫੀ ਹੱਦ ਤੱਕ ਉਹ ਖਤਮ ਹੀ ਹੋ ਜਾਂਦੀ ਹੈ ਡਿਸੇਬਿਲਿਟੀ, ਜਾਂ ਬਹੁਤ ਘੱਟ ਹੋ ਜਾਂਦੀ ਹੈ, ਬਹੁਤ ਮੈਨੇਜੇਬਲ ਹੋ ਜਾਂਦੀ ਹੈ. ਸੋ ਮਿਲੀ, ਵਾਟ ਇਜ਼ ਯੋਰ ਐਕਸਪੀਰੀਅੰਸ ਵਿਦ 0 to 3 ਕਿਡਸ ਵਿਚ ਆਰ ਆਈਡੈਂਟੀਫਾਈਡ ਅਰਲੀ? ਸੋ ਐਨੀ ਐਕਸਪੀਰੀਅੰਸ ਦੈਟ ਦੇ ਗੈਟ ਬੈਟਰ? ਹਾਓ ਬੈਟਰ? ਓ ਯੈਸ, ਇਟ ਮੇਕਸ ਅਪ ਦ ਸੂਨਰ ਦੈਟ ਦ ਪੇਰੈਂਟਸ ਆਰ ਏਬਲ ਟੂ ਆਈਡੈਂਟੀਫਾਈ ਐਂਡ ਗੈਟ ਹੈਲਪ, ਦ ਬੈਟਰ ਦ ਰਿਜ਼ਲਟਸ ਵਿਲ ਬੀ, ਬਿਕਾਜ਼ ਦ ਲਰਨਿੰਗ ਕੈਪੇਬਿਲਿਟੀਜ਼ ਆਫ ਦ ਚਾਈਲਡ ਆਰ ਇਨਹਾਂਸਡ. Right. If you start early, then you will help that child to start recognizing letters, recognizing words, using vocabulary, building on that vocabulary. If you find it later, then the delay takes longer to correct. Mm-hmm. So the sooner that the parents can come in contact with a therapist, with a specialist, whether it be, you know, a person who is specializing on 0 to 3 or 4 and up, the parents need to be able to identify. This is the hardest part. How do you identify this? Mm-hmm. So the only way to do this is by having those literacy practices in the house, like I said before, and to read with their children and notice if they're following. Are they comprehending? Are they responding? Are they even participating? Moving, because and we saw, sare, we siga na, ek, jade keh rahe ki lad vich hoge ki nahin chal lega, hale nahin chalda. You know, boys are slow, doesn't mm-hmm. matter. So it's better to get them checked. Yes, get them checked, and the way to do it is observing your child. Mm-hmm. Observing how they react to when you talk to them, mm-hmm. when you're teaching them words in 0 to 3, when they're learning objects, because first they're naming everything. They're learning how to say I want water, they're learning how to say I want to go to the bathroom or I'm hungry, mm-hmm. instead of going like this, right. They need to be able to enunciate. So one way of doing that is to not answer when mommy, you know, they're going like this. No, they have to say it, mm-hmm. you have to make them say it. If they can't, then you have to get them checked by a specialist. So bahut soni gal mili yaad kara rahi hai ki unhan nu jive jara jive thonu lagda hai ki delay hai speech di ya thoda kat bol rahe hai, te make them do it rather than answering their mm-hmm. gestures, mm-hmm. just answer when they speak, and if they cannot, then it's a clear sign that they mm-hmm. need help, mm-hmm. so and what's your experience then when you give help to them, how much difference does it? do you remember some case like yes, that? Yes, I can talk about my nephew because, of course, I practice what I teach. I live what I teach. So we noticed that he didn't have a vocabulary, mm-hmm. and that he was gesturing or grunting or throwing tantrums, like we were talking before. Right. So we started to then we would tell him. He understood, mm-hmm. and children understand. What? How do you say that? What do you want? Do you want water? Do you want food? Mm-hmm. Do you want to go to the bathroom? Mm-hmm. What is it? Tell right. me. Right. Tell me. So as soon as we started asking and demanding for the child to enunciate words, then that helped him, even if he didn't say it correctly, because right. at first there was a language delay. Now he's just reading over the board, but there was a language delay. So mm-hmm. that helped him to work his brain, because the brain makes connections. Right. And they have, you know, our brain moves at this speed that is incredible. Mm-hmm. So the connections are in the millions. And there's nerve, if I can draw it right now, it goes like this. From this side to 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 this side. So they're making all these connections and put them in there. So we help them to make those connections. Right now, that child has a vast vocabulary. I've noticed it in older kids, that you help them with the vocabulary. One of the biggest deficiencies that kids have is to have
age-appropriate vocabulary. So if the parents are not practicing that in the house, how to speak properly, how do you say things, how to ask questions, full sentences. For the younger kid, they should be saying at least a full sentence at age two, like fragments, verb and the subject, and then they add adjectives, and then they add other pieces, descriptive words. When they're describing, it's tall, it's big, can they make that differentiation? Are they able to notice that it's today? Was it yesterday? Is it tomorrow? Those little things. So, cognitive as well as, you know, literary. So many things Millie is saying. I know she speaks so fast English that everybody, my viewers must be thinking, what's going on? But yeah, you know, she's given us so many good, she's giving an example of her nephew. Why are you talking English? Yes, you are English? Right, yes. ਕਿ ਆਪਣੇ ਨੈਫਿਊ ਦੀ ਗੱਲ ਦੱਸ ਰਹੀ ਹੈ ਜਿਹੜੇ ਕਿ ਸਿਗਾ ਇਹਨਾਂ ਨੂੰ ਕਿ ਬੋਲਦਾ ਨਹੀਂ ਸੀ ਜ਼ਿਆਦਾ ਸੋ ਇਹਨਾਂ ਨੇ ਬਿਲਕੁਲ ਬੰਦ ਕਰਤਾ ਇਹਨਾਂ ਦਾ ਉਹਦਾ ਜੈਸਚਰਸ ਨੂੰ ਆਨਸਰ ਕਰਨਾ ਐਂਡ ਓਨਲੀ ਉਹੀ ਆਨਸਰ ਕਰਦੇ ਸੀ ਜਿਹੜਾ ਕਿ ਬੋਲਦਾ ਸੀ ਸੋ ਕਹਿੰਦੇ ਹੁਣ ਉਹਦੀ ਇੰਨੀ ਜ਼ਿਆਦਾ ਵੈਸਟ ਵੋਕੈਬਲਰੀ ਹੈ ਕਿਉਂਕਿ ਉਹ ਕਨੈਕਸ਼ਨਸ ਬਣਾਉਣ ਨੂੰ ਹੈਲਪ ਕੀਤਾ ਇਹਨਾਂ ਨੇ ਇਨਕੁਇਸਟਿਵਨੈਸ ਬੱਚੇ 'ਚ ਹੁੰਦੀ ਹੈ ਪਾਵਰ ਵੀ ਕਮੀ ਸੋ ਲੱਕੀਲੀ ਇਸ ਕੇਸ ਦੇ ਵਿੱਚ ਉਹ ਸਿਰਫ ਡਿਲੇਡ ਸਪੀਚ ਸੀ ਹੋਰ ਕੋਈ ਡਿਵੈਲਪਮੈਂਟਲ ਇਸ਼ੂ ਨਹੀਂ ਸੀ ਬਟ ਇਸੀ ਤਰ੍ਹਾਂ ਤੁਸੀਂ ਪਤਾ ਕਰ ਸਕਦੇ ਹੋ ਕਿ ਕਿੰਝਕ ਹੈ ਸੋ ਯੂ ਰੀਅਲੀ ਹੈਵ ਟੂ ਬੀ ਰੀਅਲੀ ਵਿਜੀਲੈਂਟ ਐਂਡ ਐਫਰਟ ਦੀ ਬੜੀ ਲੋੜ ਹੈ ਉਸ ਵੇਲੇ ਸੋ ਬਹੁਤ ਸਾਰੀਆਂ ਗੱਲਾਂ ਇਹਨਾਂ ਨਾਲ ਕੱਢੀਆਂ ਨੇ ਲੈਟ ਮੀ ਟੇਕ ਅ ਸ਼ੋਰਟ ਬ੍ਰੇਕ ਐਂਡ ਕਮ ਬੈਕ ਤੁਸੀਂ ਕਾਲ ਕਰੋ ਆਪਣੇ ਆਪਣੇ ਸਵਾਲ ਵੀ ਪੁੱਛੋ ਅਤੇ ਹੋਰ ਅਸੀਂ ਇਸ ਤਰ੍ਹਾਂ ਹੀ ਗੱਲਾਂ ਕਰਦੇ ਰਹਾਂਗੇ ਸਭ ਦਾ ਫਿਰ ਸਵਾਗਤ ਹੈ ਔਰ ਪਲੀਜ਼ ਯੂ ਕੈਨ ਕਾਲ ਯੂ ਕੈਨ ਟਾਕ ਟੂ ਜਸਲੀਨ ਐਂਡ ਮਿਲੀ ਐਂਡ ਅਸੀਂ ਜਿਵੇਂ ਗੱਲ ਕਰ ਰਹੇ ਸੀ ਅੰਡਰ ਥਰੀ ਦੀ ਔਰ ਹੁਣ ਜਸਲੀਨ ਥੈਂਕ ਯੂ ਫੋਰ ਬੀਂਗ ਹੇਅਰ ਮਿਲੀ ਗ੍ਰੇਟਫੁਲ ਦੈਟ ਯੂ ਆਰ ਹੇਅਰ ਆਈ ਜਸਟ ਵਾਂਟ ਟੂ ਸੇ ਲਾਈਕ ਓਕੇ 0-3 ਵੈਰੀ ਇੰਪੋਰਟੈਂਟ ਟੂ ਆਈਡੈਂਟੀਫਾਈ ਬਟ ਮੈਨੀ ਕੇਸਿਸ ਹੈਵ ਨੋਟ ਬੀਨ ਅਨਫੋਰਚੁਨੇਟਲੀ ਨਹੀਂ ਨਹੀਂ ਹੁੰਦੇ ਉਹ ਸੋ ਦੈਨ ਵਾਟ ਡੂ ਯੂ ਡੂ ਲਾਈਕ ਜਸਲੀਨ ਵੁੱਡ ਯੂ ਟੈਲ ਮੀ ਬੇਸਿਕਲੀ ਨਹੀਂ ਹੁੰਦੇ ਫਿਰ ਕੀ ਕਰੀਏ ਯਾ ਸੋ ਬੇਸਿਕਲੀ ਹੁੰਦਾ ਕੀ ਕਿ ਨਹੀਂ ਪੇਰੈਂਟਸ ਨੂੰ ਪਤਾ ਚੱਲਿਆ ਹੁਣ ਬੱਚਾ ਸਕੂਲ ਉਹਨੇ ਸ਼ੁਰੂ ਕੀਤਾ ਜੀ ਹੁਣ ਤੁਸੀਂ ਸਕੂਲ ਦੇ ਪਰਸਨਲ ਕੋਲ ਸੁਣੋਗੇ ਹਰ ਰੋਜ਼ ਤੁਹਾਨੂੰ ਕੰਪਲੇਂਟ ਆਏਗੀ ਬੱਚਾ ਪੜ੍ਹ ਨਹੀਂ ਰਿਹਾ ਬੱਚਾ ਕੰਸੈਂਟਰੇਟ ਨਹੀਂ ਕਰ ਰਿਹਾ ਯੂ ਨੋ ਦੇਅਰ ਸੋ ਮੈਨੀ ਥਿੰਗਸ ਬੱਚਾ ਕੰਪਰੀਹੈਂਡ ਨਹੀਂ ਕਰ ਰਿਹਾ ਹੋਮਵਰਕ ਨਹੀਂ ਠੀਕ ਰੱਖਦਾ ਪੇਪਰਸ ਡਿਫਰੈਂਟ ਤਰੀਕੇ ਨਾਲ ਪਏ ਨੇ ਯਾ ਉਹ ਟੀਚਰਸ ਪ੍ਰਿੰਸੀਪਲ ਤੁਹਾਨੂੰ ਹਰ ਰੋਜ਼ ਨਵੀਂ ਗੱਲ ਦੱਸਣਗੇ ਉਸ ਟਾਈਮ ਪੇਰੈਂਟਸ ਨੂੰ ਐਕਸ਼ਨ ਲੈਣਾ ਪੈਂਦਾ ਹੈ ਉਸ ਟਾਈਮ ਇਹ ਨਹੀਂ ਕਿ ਕਈ ਪੇਰੈਂਟਸ ਕਹਿੰਦੇ ਆ ਸਕੂਲ ਚੇਂਜ ਕਰ ਲੈਂਦੇ ਆ ਬਟ ਦੈਟ ਇਜ਼ ਏ ਸੋਲੂਸ਼ਨ ਨਹੀਂ ਟੇਕ ਇਟ ਸੋ ਪਰਸਨਲੀ ਕਿ ਮੇਰਾ ਬੱਚਾ ਕਿਵੇਂ ਕਰ ਸਕਦਾ ਵੀ ਟੇਕ ਇਟ ਸੋ ਈਗੋ ਔਰ ਈਗੋ ਗੈਟਸ ਹਰਟ ਕਿ ਮਾਈ ਚਾਈਲਡ ਕਾਨ ਬੀ ਦੈਟ ਯੂ ਨੋ ਹਾਂਜੀ ਹੀ ਇਜ਼ ਨਾਟ ਡਮ ਹੀ ਇਜ਼ ਨਾਟ ਦਿਸ ਥਿੰਗ ਰਾਈਟ ਕੰਪਲੇਨ ਕਿਉਂ ਕਰ ਰਹੇ ਸੋ ਬੈਸਟ ਥਿੰਗ ਇਜ਼ ਪੇਰੈਂਟਸ ਐਡਮਿਟ ਇਟ ਐਂਡ ਦੇ ਟੇਕ ਐਕਸ਼ਨ ਵਾਟ ਡੂ ਦੇ ਡੂ ਇਨ ਦ ਸਕੂਲ ਬਹੁਤ ਸਾਰੇ ਪਰਸਨੈਲ ਹੈਗੇ ਆ ਸਾਈਕੋਲੋਜਿਸਟ ਹੈ ਜਿਸ ਤਰ੍ਹਾਂ ਪਹਿਲੇ ਕਿਹਾ ਇਵੈਲੂਏਟਰਸ ਨੇ ਉਹ ਤੁਹਾਨੂੰ ਦੱਸਣਗੇ ਕਿਹਦੇ ਕੋਲ ਜਾਣਾ ਬੱਚੇ ਨੂੰ ਟੈਸਟ ਕਰਵਾਓ ਟੈਸਟ ਕਰਵਾ ਕੇ ਪੂਰੀ ਰਿਪੋਰਟ ਆ ਜਾਏਗੀ ਰਿਪੋਰਟ ਵਿੱਚ ਸਾਰੇ ਐਕਡੈਮਿਕ ਗੋਲਸ ਡਿਲੇਸ ਸਟਰੈਂਥ ਵੀਕਨੈਸਿਸ ਬੱਚੇ ਦਾ ਆਈ ਕਿਊ ਲੈਵਲ ਸਾਰਾ ਕੁਛ ਤੁਹਾਨੂੰ ਉਸ ਰਿਪੋਰਟ ਵਿੱਚ ਆਉਂਦਾ ਹੈ ਜਿਸ ਤਰ੍ਹਾਂ ਡਾਕਟਰ ਦੀ ਰਿਪੋਰਟ ਹੁੰਦੀ ਹੈ ਠੀਕ ਹੈ ਫਿਰ ਉਸ ਤੋਂ ਬਾਅਦ ਕਿ ਜਦੋਂ ਰਿਪੋਰਟ ਆ ਗਈ ਹੁਣ ਸਕੂਲ ਤੁਹਾਨੂੰ ਡਿਫਰੈਂਟ ਡਿਫਰੈਂਟ ਹੈਲਪ ਦੇਗਾ ਸਪੋਰਟ ਦੇਗਾ ਸਕੂਲ ਵਿੱਚ ਵੀ ਸਪੋਰਟ ਮਿਲਦੀ ਹੈ ਆਫਟਰ ਸਕੂਲ ਵੀ ਸਪੋਰਟ ਮਿਲਦੀ ਹੈ ਅਤੇ ਬੈਨੀਫਿਟ ਹੀ ਬੈਨੀਫਿਟ ਹੈ ਇਹਦੇ ਵਿੱਚ ਅਗਰ ਤੁਸੀਂ ਕਰਵਾਓ ਸੋ ਕਿਸ ਤਰ੍ਹਾਂ ਦੇ ਕੇਸਿਸ ਤੁਹਾਨੂੰ ਲੱਗਦਾ ਹੈ ਕਿ ਫੜੇ ਜਾਂਦੇ ਹੈ ਬਟ ਲੇਟਰ ਲਾਈਕ ਫੋਰਥ ਗ੍ਰੇਡ ਤੱਕ ਈਵਨ 6th ਗ੍ਰੇਡ ਤੱਕ ਮੇਰੇ ਕੋਲ ਪੇਰੈਂਟਸ ਆ ਰਹੇ ਹੈ ਕਿ ਇਹ ਨਹੀਂ ਕਰਦਾ ਸੋ ਉਹ ਸੋਚ ਰਹੇ ਕਿ ਉਂਝੀ ਥੋੜਾ ਸਲੋ ਹੈ ਭੈਣ ਬੜੀ ਅੱਛੀ ਹੈ ਪਰ ਇਹਦਾ ਮੁੰਡਾ ਨਹੀਂ ਹਾਂਜੀ ਚੰਗਾ ਪੜ੍ਹ ਰਿਹਾ ਹਾਂਜੀ ਬਟ ਦੈਨ ਕਿਸ ਤਰ੍ਹਾਂ ਦੇ ਕੇਸਿਸ ਤੁਹਾਡੇ ਕੋਲ ਆਉਂਦੇ ਜਸਟ ਫੋਰ ਫਿਊ ਐਗਜ਼ਾਮਪਲਸ ਯੂ ਨੋ ਸ਼ੋਰ ਤੇ ਸਭ ਤੋਂ ਜਿਹੜੇ ਜ਼ਿਆਦਾ ਕਾਮਨ ਕੇਸ ਹੈਗੇ ਬੱਚੇ ਦੀ ਰੀਡਿੰਗ ਬਹੁਤ ਸਲੋ ਹੈ ਐਂਡ ਅਨਫੋਰਚੁਨੇਟਲੀ ਮੈਂ ਦੇਖਿਆ ਮੁੰਡਿਆਂ ਵਿੱਚ ਇਹ ਜ਼ਿਆਦਾ ਹੈਗਾ ਉਸ ਮੈਥ ਵਿੱਚ ਕੰਪੀਟੀਸ਼ਨਸ ਵਿੱਚ ਬਹੁਤ ਤੇਜ਼ ਹੁੰਦੇ ਇਹਦਾ ਮਤਲਬ ਉਹਦਾ ਮਾਇੰਡ ਵਰਕ ਕਰ ਰਿਹਾ ਪਰ ਰੀਡਿੰਗ ਡਿਲੇ ਹੁੰਦਾ ਜਿੱਥੇ ਉਹ ਸੈਂਟੈਂਸ ਹੀ ਨਹੀਂ ਰੀਡ ਕਰ ਸਕਦੇ ਕਈ ਵਾਰੀ ਸੈਂਟੈਂਸ ਪੁੱਠਾ ਰੀਡ ਕਰਦੇ ਨੇ ਕਈ ਵਾਰੀ ਲੈਟਰਸ ਹੀ ਨਹੀਂ ਰੈਕਗਨਾਈਜ਼ ਕਰਦੇ ਕਈ ਪੇਰੈਂਟਸ ਇੰਨੇ ਜ਼ਿਆਦਾ ਮਤਲਬ ਉਹਨਾਂ ਦੀ ਪੇਸ਼ੈਂਸ ਲੂਜ਼ ਹੋ ਜਾਂਦੀ ਸਾਨੂੰ ਕਾਲ ਕਰਦੇ ਨੇ ਕਹਿੰਦੇ ਕਿ ਅਸੀਂ ਕਿੰਨਾ ਪੈਸਾ ਖਰਚਿਆ ਟਿਊਟਰਿੰਗ ਕਰਵਾਈ ਪਰ ਤੁਸੀਂ ਰਾਈਟ ਟਿਊਟਰਿੰਗ ਨਹੀਂ ਕਰ ਰਹੇ ਹੋ ਬੱਚੇ ਨੂੰ ਡਿਸੇਬਿਲਟੀ ਹੈ ਵੁੱਡ ਨਾਟ ਹੈਲਪ ਦੋਸ ਕਿਡਸ ਅਗਰ ਮੇਰੇ ਵਰਗੀ ਕੋਈ ਟੀਚਰ ਜਾਂ ਮਤਲਬ ਆਈ ਐਮ ਜਸਟ ਸੇਇੰਗ ਕਿ ਕੋਈ ਟੀਚਰ ਹੂ ਇਜ਼ ਨਾਟ ਟ੍ਰੇਨ ਟੂ ਟੀਚ ਸਪੈਸ਼ਲ ਕਿਡਸ ਸ਼ੀ ਵਿਲ ਨਾਟ ਨੋ ਦ ਡਿਫਰੈਂਸ ਹਾਊ ਟੂ ਟੀਚ ਉਹ ਸਿਰਫ ਗੁੱਸਾ ਹੀ ਕਰ ਸਕਦੀ ਹੈ ਕਿ ਮੈਂ ਕਿੰਨੀ ਵਾਰੀ ਦੱਸਿਆ ਤੂੰ ਤਾਂ ਸੁਣਦਾ ਕਿਉਂ ਰਾਈਟ ਯੂ ਨੋ ਸੋ ਮਿਲੀ ਯੂ ਹੈਵ ਸਮ ਇਨਪੁੱਟ ਹੇਅਰ ਦੈਟ ਹਾਊ
do we tutor these kids? Like, what is the style? I like what she said, that a regular tutor will not suffice. Right. It needs to be someone who is trained in literacy practices, best practice and research practice. Mm-hmm. So these people are people that are kind of, I'm going to call them literacy doctors, that actually can look at a child, and that's what we do, that's what I do when a child comes into the classroom, and I already know that I have a group of children that are delayed in reading, then I am going to observe how they read, how many words per minute they can read, what problems are they having with certain sounds in English, so I know what those sounds are and if they are able to identify them or not. So that places them at a grade level. Okay. So for example, I can have a ninth grader who is going to take the test, the exit test for high school next year, starts in 10th grade, they have to pass it by the 12th grade. So I receive a ninth grader who's reading at fifth grade level. What do you do? Yeah. And the parents know and the teachers know and they've been through this process, they've been in special ed, but they are still reading at fifth, no big progress. What do you do with that in ninth grade? I had to perform miracles. So the first thing that I'm going to do, there's many digital programs that help the kids. There's a lot of different companies that are providing this to the schools, but that's not enough because they spend 50 minutes. Let's say a literacy block will be, for example, 100 minutes. And there they are practicing pronunciation, they're reading aloud, they're practicing fluency, which is reading at a certain rate. For example, like you mentioned before, I can speak very fast. On average, someone at high school level and the average adult should be able to read somewhere between 300 words per minute. Okay, so these kids are reading less than 100 words per minute. So one good practice that you can start from when they're young at home, have them read regular text every day. This improves rate. Now, their reading aloud also affects how fast they read when they're reading silently. So these are all the types of things that you see in the classroom and measures that you take that they will progress. So you have them read, you observe, you take notes, you give them a reading test, and you start going grade by grade until they test out at a grade. But this takes time. So if I receive someone in the ninth grade to prepare them for a 10th grade, I have 1 year. They make progress. I've had kids make 3 grades progress in a semester. And so another, can I say, equally, given ninth grade, which bacha aa reha hai ki 10th exam dene hone ek saal de vich. ਪਰ ਉਹ ਰੀਡ ਕਰ ਰਿਹਾ ਪੰਜਵੇਂ ਦੇ ਲੈਵਲ 'ਤੇ ਫਾਈਵ ਫਿਫਥ ਗ੍ਰੇਡਰ ਦੇ ਲੈਵਲ 'ਤੇ ਫਿਰ ਵੀ ਇੱਕ ਸਾਲ ਦੇ ਵਿੱਚ ਕਾਫੀ ਮਿਹਨਤ ਕਰਕੇ ਉਹਨੂੰ ਉੱਥੇ ਪਹੁੰਚਾ ਦਿੰਦੇ ਆ ਸੋ ਕਾਫੀ ਜ਼ਿਆਦਾ ਇਸ ਚੀਜ਼ ਦੀ ਮੈਂ ਬਾਰ ਬਾਰ ਐਮਫਸਾਈਜ਼ ਕਰਨਾ ਚਾਹੁੰਦੀ ਹਾਂ ਕਿ ਇਹਦੀ ਵੈਲਿਊ ਬੜੀ ਹੈ ਬਹੁਤ ਸਾਰਾ ਜਿਹੜਾ ਰਿਜ਼ਲਟਸ ਹੈ ਪ੍ਰੋਗਨੋਸਿਸ ਕਹਿ ਲਓ ਜਾਂ ਯੂ ਨੋ ਦਾ ਆਊਟਪੁੱਟ ਆਫ ਦੀਸ ਟਿਊਟਰਿੰਗ ਐਂਡ ਦੀਸ ਸਪੈਸ਼ਲਾਈਜ਼ਡ ਟਿਊਟਰਿੰਗਸ ਇਜ਼ ਰੀਅਲੀ ਬਿਗ ਵੀ ਕਾਂਟ ਅੰਡਰਮਾਈਨ ਦਿਸ ਇਹ ਨਹੀਂ ਕਹਿ ਸਕਦੇ ਕਿ ਕੁਛ ਨਹੀਂ ਹੁੰਦਾ ਜੇ ਨਹੀਂ ਹੁੰਦਾ ਮਤਲਬ ਉਹ ਰਾਈਟ help nahi mil rahi fir kithe hor jao fir hor karo don't give up right. you know you have to be rightly plugged with the teacher and tutor also the other thing for parents is when a child is diagnosed okay they give them an IEP an individualized educational plan these are services that the kids are going to receive there's no stigma that is gone you are getting services that your child needs Those are things, for example, more time, specialized planning for that child. So nowadays, a teacher has to plan, not just for the general, you know, from the middle, no. The teacher has to differentiate. She has to have a three-level plan, one for her lower-level kids, one for the average kid, and the other one are those that are advanced. So if a child requires a different type of plan, and that is in the IEP, by law, the teacher has to follow that plan. They get extra time for testing. They get different types of testing to exit out of high school. They get a high school diploma. Even if it's a special diploma, it is still a high school diploma that opens up doors for them to go to college. You brought a very good point. Even some kids who are advanced, who are accelerated, who are, you know, example, reading the year. Oh, fifth, which is seventh grade, the reading level ਦਾ ਪੜ੍ਹ ਰਹੇ ਨੇ ਬਟ ਦੈਨ ਉਹ ਵੀ ਸਪੈਸ਼ਲ ਨੇ ਕਿਉਂ ਕਿਉਂਕਿ ਆਮ ਬੰਦਿਆਂ ਦੇ ਵਿੱਚ ਜਦੋਂ ਪੜ੍ਹਾਵਾਂਗੇ ਤੇ ਦੇਲ ਬੀ ਲਾਈਕ ਦੇਲ ਬੀ ਬੋਰਡ ਅਰਲੀ ਦੇਲ ਫਿਨਿਸ਼ ਦੇ ਵਰਕ ਫਰਸਟ ਐਂਡ ਦੈਨ ਦੇਲ ਕ੍ਰੀਏਟ ਨਿਊਸੈਂਸ ਐਂਡ ਉਹਨਾਂ ਨੂੰ ਡਾਂਟ ਜ਼ਿਆਦਾ ਪੈਗੀ ਉਹ ਡਾਂਟ ਜ਼ਿਆਦਾ ਪੈਗੀ ਤੇ ਉਹ ਸਾਈਕਲ ਸ਼ੁਰੂ ਹੋ ਜਾਂਦਾ ਕਿ ਇਹ ਮਿਸਚੀਵੀਅਸ ਹੈ ਇਹ ਯੂ ਨੋ ਬਾਦਰ ਕਰਦਾ ਹੈ ਬਟ ਰਾਈਟਲੀ ਅਗਰ ਉਹਦਾ ਹੋਰ ਹੋਰ ਕੰਮ ਦਿੰਦੇ ਰਹਿਣਗੇ ਜਿਹੜਾ ਕਿ ਪੇਰੈਂਟ ਦਾ ਹੈਗਾ ਕਿ ਉਹਨੂੰ ਹੋਰ ਮਿਲੇ
ਯੂ ਹੈਵ ਟੂ ਬੀ ਕੇਅਰਫੁਲ ਕਿ ਉਹਨੂੰ ਹੋਰ ਚੀਜ਼ ਮਿਲ ਰਹੀ ਹੈ, ਭਾਵੇਂ ਉਸੀ ਕਲਾਸ ਮਿਲ ਰਹੀ ਹੈ ਭਾਵੇਂ ਉਹਨੂੰ ਸੈਪਰੇਟ ਕਲਾਸ ਮਿਲ ਰਹੀ ਹੈ, ਸੋ ਦੈਟ ਹੀ ਇਜ਼ ਮੋਰ ਯੂਜ਼ਫੁਲ ਐਂਡ ਹੀ ਮੇਕਸ ਬੈਸਟ ਆਫ ਹਿਸ ਪੋਟੈਂਸ਼ੀਅਲ. Right. Otherwise, he'll be frustrated and then we'll come to Jasleen ji, we'll see Galkar, we'll see that when he identify nahi hunde ya right help nahi mildi, phir vadde ho ke ki problems aandi hai. We'll go to that also. Right. But now is a time for a small break and we're going to take it. Welcome back, Saran da phir swagat hai. No, aaj calls waste zyada nahi, but I'm sure mere viewers bade dhyan naal sun rahe ne. Material bahut hai. Millie ji, thank you so much for being here, but she's speaking very fast and she's making me speak fast, but all is good because we're getting a lot of information. So Jasleen, eh sare programan di gall ho rahi hai jehdi ke no stigma nahi hona chahida, because stigma hun hoega te kal assi baad vich gall zarur karange kal ki hoega jadon nahi identify hoye, nahi treat hoye, nahi assi unhan nu deal kita. So but are all those programs in schools free or like we have to pay for them? Haanji, so just from my last program dasya si, we are so blessed to be in USA. Haanji, once tusi bacche di evaluation karwa lo, tade kol kinniyan hi services ne, sariyan free ne. Achha, sariyan government, federal government pay kar di hai. Okay, te let's talk about bachcha school gaya, evaluation ho gayi. So that's very important, evaluation ho gayi. Right. Without evaluation, Arvind ji, kuch bhi nahi milna. Because oh paper dekhna chahunde hai, jis tarah diagnosis honda hai doctor da, ki tuhade bacche ch eh deficiencies ne, eh disabilities ne, assi eh help de sakde haan. Te once bachcha evaluation ho gayi hai, us toh baad tuhanu inni support milegi, taaki oh bacche di disability jehdi hai help ho sake. Te that is most important. ਉਹਨਾਂ ਨੂੰ ਲੈਣਾ ਚਾਹੀਦਾ ਅਤੇ ਨਿਊਯਾਰਕ ਸਟੇਟ ਡਿਪਾਰਟਮੈਂਟ ਆਫ ਐਜੂਕੇਸ਼ਨ ਕੋਲ ਪ੍ਰੋਗਰਾਮਸ ਹੈਗੇ, ਅਗਰ ਪੇਰੈਂਟਸ ਨੂੰ ਨਹੀਂ ਪਤਾ ਕਿੱਥੇ ਜਾਣਾ, 311 ਡਾਇਲ ਕਰੋ, ਕਹੋ ਕਿ ਮਾਈ ਚਾਈਲਡ ਹੈਜ਼ ਅ ਲਰਨਿੰਗ ਡਿਸਬਿਲਟੀ, ਅਤੇ ਉਹ ਤੁਹਾਨੂੰ ਰਾਈਟ ਆਫਿਸ ਭੇਜਣਗੇ. ਠੀਕ ਹੈ, ਅਗਰ ਤੁਹਾਨੂੰ ਲੱਗਦਾ ਹੈ ਕਿ ਡਿਪਾਰਟਮੈਂਟ ਆਫ ਐਜੂਕੇਸ਼ਨ ਨੇ ਤੁਹਾਨੂੰ ਸਰਵਿਸਿਜ ਦਿੱਤੀਆਂ ਪਰ ਉਹ ਇਨਫ ਨਹੀਂ ਹੈਗੀਆਂ, ਅਤੇ ਉਸ ਟਾਈਮ ਤੁਹਾਨੂੰ ਲੋਇਰ ਹਾਇਰ ਕਰਨਾ ਪਏਗਾ. ਤੁਸੀਂ ਫੀਲ ਕਰਦੇ ਹੋ ਕਿ ਲੋਇਰ ਇਨਫ ਮਤਲਬ ਬਹੁਤ ਚਾਰਜ ਕਰ ਰਿਹਾ ਐਂਡ ਯੂ ਡੋਂਟ ਹੈਵ ਦੈਟ ਮਚ ਮਨੀ, ਫਿਰ ਤੁਸੀਂ ਬਹੁਤ ਸਾਰੇ ਨਾਨ ਪ੍ਰੋਫਿਟ ਲਾਅ ਏਜੰਸੀਜ਼ ਹੈ, ਹਾਂਜੀ ਐਡਵੋਕੇਟਸ ਫੋਰ ਚਿਲਡਰਨ, ਇਹ ਬਹੁਤ ਹੀ ਫੇਮਸ ਹੈ, ਉਹਨਾਂ ਕੋਲ ਜਾ ਸਕਦੇ ਹੋ. ਅੱਛਾ, ਉਹ ਤੁਹਾਡਾ ਕੇਸ ਲੈ ਲੈਣਗੇ, ਉਹ ਦੇਖਣਗੇ ਬੱਚੇ ਦੀ ਨੀਡਸ ਮੀਟ ਨਹੀਂ ਹੋਈਆਂ ਔਰ ਇਹ ਆਲਮੋਸਟ ਲਾਈਕ ਲੀਗਲੀ ਰੋਂਗ ਹੈਗਾ ਫੈਡਰਲੀ, ਸੋ ਉਹ ਤੁਹਾਡੀ ਹੈਲਪ ਕਰਨਗੇ, ਅਸਿਸਟੈਂਸ ਦੇਣਗੇ ਫਰੀ ਆਫ ਚਾਰਜ. ਸੋ ਕੋਈ ਕੇਸ ਯਾਦ ਆਉਂਦਾ ਹੈ ਜਿਸ ਤਰ੍ਹਾਂ ਦਿਸ ਇਜ਼ ਸੋ ਮੱਚ ਕਿ ਸਾਨੂੰ ਉਹ ਤਰਲੇ ਕਰਦੇ ਪਏ ਨੇ, ਤੁਸੀਂ ਯੂ ਨੋ ਸਰਵਿਸਿਜ਼ ਹੈਗੀਆਂ, ਤੁਸੀਂ ਉਹਨਾਂ ਨੂੰ ਅਵੇਲ ਕਰੋ, ਯੂਟੀਲਾਈਜ਼ ਕਰੋ. ਸੋ ਕੋਈ ਕੇਸ ਤੁਹਾਨੂੰ ਧਿਆਨ ਆਉਂਦਾ ਜਿਹਦੇ ਵਿੱਚ ਕਿ ਯੂ ਨੋ ਨਹੀਂ ਪੂਰੀ ਸਰਵਿਸਿਜ਼ ਮਿਲ ਰਹੀਆਂ ਐਂਡ ਦੈਨ ਯੂ ਹੈਡ ਟੂ ਫਾਈਟ, ਬਿਕੋਜ਼ ਆਈ ਨੋ ਅ ਫੈਮਲੀ ਜਿਨ੍ਹਾਂ ਨੂੰ ਪੈਰਾ ਵਗੈਰਾ ਤਾਂ ਮਿਲਦੇ ਨੇ ਨਾਲ, ਪਰ ਉਹ ਐਡੀਕੁਏਟ ਨਹੀਂ ਮਿਲ ਸੀ, ਜਿਵੇਂ ਦੋ ਤਿੰਨ ਡਿਫਰੈਂਟ ਤਰ੍ਹਾਂ ਦੀ ਡਿਸਬਿਲਿਟੀ ਸੀਗੀ, ਬਟ ਉਹ ਪੈਰਾ ਲੈ ਕੇ ਘੁੰਮਦੀ ਰਹਿੰਦੀ ਸੀ, ਸੇ ਮੱਚ ਲੋਅਰ ਲੈਵਲ 'ਤੇ ਨਾ ਘੁੰਮਦੀ ਰਹਿੰਦੀ ਸੀ ਅਤੇ ਉਹ ਅੱਗੋਂ ਨਹੀਂ ਸਿੱਖ ਰਹੀ ਸੀ, ਜਦਕਿ ਉਹ ਬਿਨਾਂ ਉਹਦੇ ਕਾਫੀ ਕਰ ਲੈਂਦੀ ਸੀ. ਸੋ ਵੀ ਸੋ ਦੈਟ ਦੇਰ ਇਜ਼ ਨੋ ਇੰਪਰੂਵਮੈਂਟ, ਵਟ ਐਵਰ ਸ਼ੀ ਵਾਸ ਡੂਇੰਗ ਅਰਲੀਅਰ ਵਾਸ ਇਟ, ਸੋ ਦੈਨ ਆਈ ਥਿੰਕ ਸਮਬਡੀ ਡਿਡ. ਸੋ ਯੂ ਆਲਸੋ ਹੈਵ ਸਮ ਕੇਸਿਸ ਲਾਈਕ ਦੈਟ? ਯੈਸ, ਸਾਡੇ ਕੋਲ ਇੱਕ ਕੇਸ ਆਇਆ ਸੀ ਇੱਕ ਮੁੰਡੇ ਦਾ, ਉਹ ਹਾਈ ਸਕੂਲ 'ਚ ਜਾਂਦਾ ਸੀ ਜੀ, ਪਰ ਉਸ ਮੁੰਡੇ ਨੂੰ ਬਹੁਤ ਬਿਹੇਵੀਅਰਲ ਪ੍ਰੋਬਲਮ ਸੀ. ਬਿਹੇਵੀਅਰ ਪ੍ਰੋਬਲਮ ਵਿੱਚ ਇਹ ਹੁੰਦਾ, ਉਹ ਬਹੁਤ ਗਾਲਾਂ ਕੱਢਦਾ ਸੀ, ਹਰ ਆਦਮੀ 'ਤੇ ਗੁੱਸਾ ਕਰਦਾ ਸੀ, ਕਲਾਸਰੂਮ ਵਿੱਚ ਖੜ੍ਹਾ ਹੋ ਕੇ ਵਾਕਆਊਟ ਕਰ ਜਾਂਦਾ ਸੀ, ਅਤੇ ਉਹਨੂੰ ਇੰਨੀ ਸਾਰੀ ਪ੍ਰੋਬਲਮ ਆਈ. ਉਹਨਾਂ ਨੇ ਪੈਰਾ ਦਿੱਤੀ ਉਹਨੂੰ, ਤੁਹਾਡਾ ਐਗਜ਼ਾਮਪਲ ਮੈਂ ਲੈ ਰਹੀ ਹਾਂ, ਪਰ ਉਹ ਪੈਰਾ ਉਹਦੇ ਵਾਸਤੇ ਕੁਛ ਵੀ ਨਹੀਂ ਕਰ ਪਾਈ. ਉਹ ਜਦੋਂ ਸਾਲ ਪੂਰਾ ਲੰਘ ਗਿਆ, ਕੋਈ ਉਹਨਾਂ ਨੇ ਦੇਖਿਆ ਇੰਪਰੂਵਮੈਂਟ ਨਹੀਂ ਆਏ, ਬਿਹੇਵੀਅਰ ਮੋਡੀਫਾਈ ਨਹੀਂ ਹੋਇਆ, ਅਤੇ ਫਿਰ ਉਹਨਾਂ ਨੇ ਸਾਨੂੰ ਕਾਲ ਕੀਤੀ. ਉਸ ਟਾਈਮ ਉਹਨਾਂ ਨੇ ਇੱਕ ਹੋਰ ਇਵੈਲੂਏਸ਼ਨ ਕੀਤੀ. ਉਸ ਇਵੈਲੂਏਸ਼ਨ ਉਹਨਾਂ ਨੇ ਕਿਹਾ ਕਿ ਸਾਨੂੰ ਇੱਕ ਟੀਚਰ, ਸਪੈਸ਼ਲ ਐਜੂਕੇਸ਼ਨ ਟੀਚਰ ਚਾਹੀਦਾ ਜਿਹਨੂੰ ਥੋੜ੍ਹਾ ਜਿਹਾ ਬਿਹੇਵੀਅਰ ਥੈਰੇਪੀ ਵੀ ਆਉਂਦੀ ਹੋਏ. ਫਿਰ ਉਸ ਟਾਈਮ ਅਰਵਿੰਦ ਜੀ, ਅਸੀਂ ਟੀਚਰ ਦਿੱਤਾ ਉਹਨਾਂ ਨੂੰ ਜਿਹੜਾ ਹਾਈ ਸਕੂਲ ਲੈਵਲ ਪੜ੍ਹਾ ਸਕੇ, ਇੰਗਲਿਸ਼ ਵੀ ਪੜ੍ਹਾ ਸਕੇ, ਮੈਥ ਵੀ, ਸਾਰਾ ਕੁਝ, ਅਤੇ ਨਾਲ ਉਹਨੂੰ ਬਿਹੇਵੀਅਰ ਥੈਰੇਪੀ ਆਉਂਦੀ. ਉਹ ਉਸ ਮੁੰਡੇ ਦੇ ਨਾਲ ਕਲਾਸਰੂਮ ਵਿੱਚ ਬੈਠ ਕੇ ਪੂਰੇ ਟਾਈਮ ਨੋਟਸ ਬਣਾਉਂਦਾ ਰਹਿੰਦਾ ਸੀ, ਔਰ ਫਿਰ ਆਫਟਰ ਸਕੂਲ ਉਹਨੂੰ ਬੈਠ ਕੇ ਉਸ ਸੈਸ਼ਨ ਨਾਲ ਉਹਨੂੰ ਉਹ ਟੀਚ ਕਰਦਾ ਸੀ ਉਸ ਵੇ ਨਾਲ.
ਤੇ ਉਸ ਬੱਚੇ ਵਿੱਚ ਇੰਨਾ ਜ਼ਿਆਦਾ ਚੇਂਜ ਆ ਗਿਆ ਮਤਲਬ ਇੱਕ ਸਾਲ ਵਿੱਚ ਕਿ ਈਵਨ ਸਕੂਲ ਦੇ ਟੀਚਰ ਪ੍ਰਿੰਸੀਪਲ ਕਹਿੰਦੇ ਸੀ ਕਿ ਉਹਦੇ ਬਿਹੇਵੀਅਰ ਦੇ ਜਿਹੜੇ ਇੰਸੀਡੈਂਟਸ ਘੱਟ ਗਏ ਨੇ ਹੁਣ ਪਹਿਲੇ ਵਾਕਣ ਮਤਲਬ ਨਹੀਂ ਐਜੀਟੇਟਿਡ ਹੁੰਦਾ ਐਂਗਰੀ ਨਹੀਂ ਹੁੰਦਾ ਤੇ ਇਸ ਛੋਟੀ ਛੋਟੀ ਚੀਜ਼ਾਂ ਹੈਗੀਆਂ ਨੇ ਉਹ ਹੈਲਪ ਕਰਦੀਆਂ ਸੋ ਇੰਪੋਰਟੈਂਟ ਆਈ ਨੋ ਇਹ ਅਸੀਂ ਰੈਗੂਲਰ ਬੱਚਿਆਂ ਵਾਸਤੇ ਵੀ ਕਹਿੰਦੇ ਹਾਂ ਕਈ ਵਾਰੀ ਛੋਟੀਆਂ ਛੋਟੀਆਂ ਯੂ ਨੋ ਅਨੋਇੰਸਸ ਕਈਆਂ ਤੰਗ ਕਰਦੀਆਂ ਬੱਚਿਆਂ ਨੂੰ ਸੋ ਵੀ ਸੇ ਇੱਕ ਐਲਡਰ ਸਿਬ ਜਿਵੇਂ ਮਿਲ ਜਾਂਦਾ ਨਾ ਕੋਈ ਵੱਡਾ ਭਰਾ ਭੈਣ ਤੁਸੀਂ ਉਦੋਂ ਗਾਈਡ ਕਰਨ ਵਾਸਤੇ ਅਗਰ ਕਿੰਨਾ ਡਿਫਰੈਂਸ ਅਸੀਂ ਦੇਖਦੇ ਹਾਂ ਉਹਨਾਂ ਬੱਚਿਆਂ ਦੇ ਵਿੱਚ ਅਤੇ ਸਪੈਸ਼ਲੀ ਜਦੋਂ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਬੱਚਾ ਅਗਰ ਕਰ ਵੀ ਚਾਹੁੰਦਾ ਹੈ ਅੰਦਰੋਂ ਨਹੀਂ ਕਰ ਪਾ ਰਿਹਾ ਔਰ ਉਹ ਇਨ ਜਿਹੜੀ ਇਨਐਡਿਕੁਏਸੀ ਫੀਲ ਕਰਨਾ ਹੈ ਨਾ ਦੈਟ ਕੋਜ਼ਸ ਅ ਲੋਟ ਆਫ ਫਰਸਟ੍ਰੇਸ਼ਨ ਯੈਸ ਇਹ ਬੈਕ ਟੂ ਦੈਟ ਵਿਚ ਯੂ ਆਸਕ ਮੀ ਬਿਫੋਰ ਰਾਈਟ ਮੈਂ ਆਨਸਰ ਨਹੀਂ ਕੀਤਾ ਅਗਰ ਤੁਸੀਂ ਇਹਨਾਂ ਬੱਚਿਆਂ ਦੀ ਡਿਸੇਬਿਲਟੀ ਇਗਨੋਰ ਕਰੋਗੇ ਹੈਲਪ ਨਹੀਂ ਦਿਓਗੇ ਜੀ ਜਾਂ ਤੁਸੀਂ ਹੈਲਪ ਦਿੱਤੀ ਵੀ ਹੈ ਔਰ ਹੈਲਪ ਜਿਹੜੀ ਹੈ ਪ੍ਰੋਪਰ ਨਹੀਂ ਹੋਈ ਜੀ ਪੂਰੀ ਨਹੀਂ ਹੋਈ ਜੀ ਤੁਸੀਂ ਬੱਚੇ ਨੂੰ ਟਿਊਟਰ ਲੈ ਦਿੱਤਾ ਉਸ ਟਿਊਟਰ ਨੂੰ ਪਤਾ ਹੀ ਨਹੀਂ ਬੱਚੇ ਨੂੰ ਡਿਸੇਬਿਲਟੀ ਹੈ ਕਿਸ ਤਰ੍ਹਾਂ ਪੜ੍ਹਾਉਣਾ ਹੈ ਰਾਈਟ ਠੀਕ ਹੈ ਹੁਣ ਉਹ ਬੱਚਾ ਕਾਲਜ ਜਾਣ ਦਾ ਟਾਈਮ ਆ ਗਿਆ ਤੁਸੀਂ ਦੇਖੋ ਕਿ ਕਾਲਜ ਵਿੱਚ ਵੀ ਇੰਨੀ ਪ੍ਰੋਬਲਮਸ ਆਉਣਗੇ ਉਸ ਬੱਚੇ ਦੀ ਪੂਰੀ ਲਾਈਫ ਪ੍ਰੋਬਲਮਸ ਨਾਲ ਭਰੀ ਰਹੇਗੀ ਫਿਰ ਇੱਕ ਸਟੇਜ ਆਈ ਬੱਚੇ ਦੀ ਸ਼ਾਦੀ ਹੋ ਗਈ ਹੁਣ ਜੀ ਹਸਬੈਂਡ ਵਾਈਫ ਵਿੱਚ ਝਗੜੇ ਹੋ ਰਹੇ ਜੋਬ 'ਤੇ ਕੋਈ ਇੰਪਰੂਵਮੈਂਟ ਨਹੀਂ ਹੋ ਰਹੀ ਉਹ ਕਹਿੰਦੇ ਕੋਈ ਰੀਡ ਹੀ ਨਹੀਂ ਕਰ ਪਾਉਂਦਾ ਜੋਬ ਤਾਂ ਲੱਗ ਗਈ ਹੈ ਬਟ ਉਹ ਪ੍ਰੋਪਰਲੀ ਰੀਡ ਨਹੀਂ ਕਰ ਪੈਂਦਾ ਕੋਈ ਪ੍ਰੋਮੋਸ਼ਨ ਨਹੀਂ ਹੁੰਦੀ ਇਹ ਸਾਰੀ ਚੀਜ਼ਾਂ ਇਫੈਕਟ ਕਰਦੀਆਂ ਨੇ ਉਸ ਆਦਮੀ ਦੇ ਬਿਹੇਵੀਅਰ 'ਤੇ ਉਹਨੂੰ ਲੱਗਦਾ ਮੈਂ ਆਪਣੀ ਫੈਮਿਲੀ ਦੀ ਕੇਅਰ ਨਹੀਂ ਕਰ ਪਾ ਰਿਹਾ ਮੈਂ ਇਨਫ ਫਾਈਨੈਂਸ਼ਲੀ ਮੈਂ ਸਪੋਰਟ ਨਹੀਂ ਕਰ ਪਾ ਰਿਹਾ ਪਰ ਇਹ ਸਾਰੀਆਂ ਅਗਰ ਪਿੱਛੇ ਜਾਓ ਤਾਂ ਦੇ ਆਰ ਟਾਈਡ ਬੈਕ ਬਚਪਨ ਵਿੱਚ ਉਸ ਟਾਈਮ ਅਗਰ ਅਸੀਂ ਉਸ ਬਿਮਾਰੀ ਦਾ ਹੱਲ ਟੂੰਡ ਕੇ ਉਹਨੂੰ ਸਪੋਰਟ ਦਿੰਦੇ ਤਾਂ ਅੱਜ ਇਹ ਬੱਚਾ ਦੇਖੋ ਡਿਸੇਬਿਲਟੀ ਨਾਲ ਚੱਲਦੀ ਹੈ ਠੀਕ ਹੈ ਕਈ ਕੇਸਿਸ ਵਿੱਚ ਬਿਲਕੁਲ ਡਿਸਪੇਅਰ ਹੋ ਜਾਂਦੀ ਕਈ ਕੇਸਿਸ ਵਿੱਚ ਘੱਟ ਹੋ ਜਾਂਦੀ ਹੈ ਔਰ ਕਈ ਕੇਸਿਸ ਵਿੱਚ ਉਸ ਬੰਦੇ ਨੂੰ ਮੈਨੇਜ ਕਰਨਾ ਆ ਜਾਂਦਾ ਐਗਜ਼ੈਕਟਲੀ ਮੈਨੇਜ ਕਰਨਾ ਫੈਮਿਲੀ ਨੂੰ ਮੈਨੇਜ ਕਰਨਾ ਸੋ ਦੇ ਸਪੋਰਟ ਦੈਟ ਯੂ ਨੋ ਜੋ ਵੀ ਉਹਨਾਂ 'ਚ ਹੋਇਆ ਸੋ ਬੜੀ ਜ਼ਰੂਰੀ ਗੱਲ ਹੈ ਕਿ ਅਸੀਂ ਹੋਰ ਵੀ ਗੱਲ ਕਰਾਂਗੇ ਸਿੰਸ ਮਿਲੀ ਹੈਜ਼ ਟੂ ਲੀਵ I just before she leaves I really want to ask you Millie thank you once again for coming here thank you for having me. Since you have to go what do you think you have a message for parents you know 0 to 3 we heard that but if the kids have not been diagnosed until 3 year old then later in the age you know 4th grade 6th grade they are being identified then what do you think parents should do because it's a let's accept it it's very tough for parents Parents, in this society, parents, in competitive world, yes, this is a very competitive environment for kids. Right. It starts at school. They're already competing for grades. They're competing to be the teacher's favorite. They're competing to get these grades. They're competing for performance. They're competing for popularity. And they are hiding if they are not adequately prepared to be good in the classroom. So parents start to get notes. From the teachers, your son is not performing well, they get the grades, they're getting twos and ones in reading, and the parent doesn't understand. They might have an A in math, or they might have a B in social studies, but something's going on with the reading. So once the parent sees the first note that there is a reading situation, go meet with the teacher. Ask the teacher for evidence of what the child is doing. Get involved. Ask your child, how is he feeling in the school? And I would never discount having your child evaluated by a literacy specialist. It doesn't mean that your child is going, and not saying that that is a bad thing, that they are going to have an IEP, but if they get an IEP, that's better for your child. Do not be embarrassed if your child results in having an IEP, that's going to help him. Notice the grades, notice the notes from the teachers, notice the behavior at home. If there's any change in behavior, so because so they get anxious. Tell us the acronym for IEP. The IEP is the Individual Educational Plan. It's like a blueprint which lists all the disabilities for that child. Everything, even if they need a wheelchair. And not so much the disabilities, but what the needs are and what the teacher needs to do. It is a blueprint, but it's a blueprint for the teacher to follow on how to teach, how much time to dedicate, and what type of lessons the child needs. And if they need extra time. So the teacher has to follow that. So that's good. But always, I think that the most important piece is the family literacy program at home. I can't talk enough about developing that in your house from the child is small. And when they're at fifth grade, fourth grade, sixth, it's something that's already a part of the family culture, which is to read together, discuss things together. Then you start reading instead of books, you start reading the newspaper, which is a hard thing to read. You start reading
other types of magazines that are nonfiction, that it's not always fiction, because this is where they have to develop their critical thinking. So you want to be very involved in the literacy development of your children. Always be very, very, very vigilant of what they get from school. You know, Willie, somebody asked me once that when should we start reading out to a baby? You know, and I was, I'm not expert on this part of this thing. I'm a psychologist, but not this expert in this. But through my own experience, when I was carrying my son, I was reading a lot. And that child finishes book like Heli, and that's even during major exams. Mm-hmm. In between, he has to keep reading something else. So he reads a lot. You give it to them. You talk to them. Yeah. So you put, I put music on. I read. I was reading stories. I was talking to them. Right. My husband was talking to them. They were talked to a lot. Right. Talk to your children. And talk in complete sentences. Talk in the proper language. If it's like, whatever, you know, language you speak, speak the proper. Pasha bol deya, mera, you know. ਤਤਲਾ ਕੇ ਬੋਲਦੇ ਹਾਂ ਉਹ ਅਸੀਂ ਰਿਕਮੈਂਡ ਨਹੀਂ ਕਰਦੇ ਆਈ ਨੋ ਤੁਹਾਨੂੰ ਬਹੁਤ ਪਿਆਰ ਹੈ ਬੱਚਿਆਂ ਨਾਲ ਬਟ ਅਸੀਂ ਵੀ ਡੋਂਟ ਰਿਕਮੈਂਡ ਜਿਹੜਾ ਤਤਲਾ ਯੂ ਨੋ ਉਹ ਵੀ ਤਤਲਾਣਗੇ ਤਤਲਾਣ ਬੋਲਦੇ ਬਿਕੋਜ਼ ਦੇ ਆਰ ਕਾਪਿੰਗ ਦੇ ਕਾਪਿੰਗ ਐਂਡ ਆਈ ਐਮ ਰੀਲੀ ਸੀਰੀਅਸ ਅਬਾਊਟ ਇਟ ਕਿ ਯੂ ਨੋ ਅਰਲੀਅਰ ਦ ਬੈਟਰ ਯੈਸ ਯੂ ਨੋ ਦ ਆਨਸਰ ਇਜ਼ ਵੈਨ ਯੂ ਸ਼ੀ ਆਸਕਡ ਕਿ ਵੈਨ ਸ਼ੁੱਡ ਵੀ ਸਟਾਰਟ ਰੀਡਿੰਗ ਇਜ਼ ਲਾਈਕ ਰਾਈਟ ਵੈਨ ਦੇ ਆਰ ਇਨ ਦ ਵੂਮ ਦੇ ਕੈਨ ਸਟਾਰਟ ਲੁਕਿੰਗ ਐਟ ਬੁੱਕਸ ਬਿਫੋਰ ਦੇ ਈਵਨ ਸਟਾਰਟ ਵਾਕਿੰਗ ਰਾਈਟ ਵੀ ਡਿਡ ਇਟ ਇਨ ਆਰ ਫੈਮਿਲੀ ਵੀ ਪੁੱਟ ਬੁੱਕਸ ਐਟ ਦਮ ਵਿਦ ਪਿਕਚਰਸ ਵਿਦ ਬ੍ਰਾਈਟ ਕਲਰਸ ਇਨਸਟੈਡ ਆਫ ਟੋਇਸ ਆਈ ਵੁੱਡ ਰეკਮੈਂਡ ਬੁੱਕਸ ਐਂਡ ਆਈ ਗਿਵ ਮਾਈ ਚਿਲਡਰਨ ਬੁੱਕਸ ਰੀਸੈਂਟ ਪੇਰੈਂਟਸ ਆਰ ਵੈਰੀ ਅਵੇਅਰ ਆਫ ਦਿਸ ਕਰੰਟ ਯੰਗ ਜਨਰੇਸ਼ਨ ਇਜ਼ ਵੈਰੀ ਅਵੇਅਰ ਆਫ ਦ ਵੈਲਿਊ ਆਫ ਬੁੱਕਸ ਇਨ ਦੇਅਰ ਯੂ ਨੋ ਸੋ ਆਈ ਸੀ books a lot in young parents' homes. And when you go out, carry your books. When you go to the park, carry the books. Keep them busy. Like you take your diapers, like you take whatever it is that you take when you're on your outing, take a book with you. Mm. Let them see you reading. They need to see you practice it. They will do the same thing. Yeah. Or driving in a car for a long trip, had a lot of books for the children. I always, my father threw books at me all my life. This is how I became a reading specialist, because my father always had magazines, teenager magazines, all kinds of books. In middle school, I was the first one to open the boxes when they came in the library. So it's something that was taught first at home. So thank you so much, Millie. So you see, Millie, you know, she's a literacy specialist in Board of School NYC. So imagine, you know, she says ki mere papa ne mere father ne mere wal khoob sari books sutti hain, you know, she was exposed to books right from the beginning, so this is what you get, so continue. Thank you so much. All right, thank you Srishika, nice to have you. Thank you. We'll take a short break and come back. Do not go anywhere and ask questions from Jasleen or myself. ਸਾਰਿਆਂ ਦਾ ਫਿਰ ਸਵਾਗਤ ਹੈ, ਵੈਲਕਮ ਬੈਕ ਜਸਲੀਨ ਜੀ, ਥੈਂਕ ਯੂ ਸੋ ਮੱਚ ਫੋਰ ਬੀਂਗ ਹੇਅਰ. ਮਿਲੀ ਜੀ ਹੈਡ ਟੂ ਗੋ ਸਮਵੇਅਰ, ਸੋ ਸ਼ੀ ਇਜ਼ ਲੈਫਟ. ਬਟ ਓਈ, ਅਸੀਂ ਜਿਵੇਂ ਗੱਲ ਕਰ ਰਹੇ ਸੀਗੇ, ਜਸਲੀਨ ਦੱਸ ਰਹੀ ਸੀ ਕਿ ਜਦੋਂ ਆਈਡੈਂਟੀਫਾਈ ਨਹੀਂ ਹੁੰਦਾ ਸੀਨੀਅਰਸ ਦੇ ਵਿੱਚ, ਵੱਡਿਆਂ 'ਚ ਵੀ ਕਿੰਨੀਆਂ ਇਸ਼ੂਜ਼ ਆਉਂਦੇ, ਕੋਈ ਗੁੱਸੇ ਦੀ. ਈਵਨ ਕਿ ਮੇਰੇ ਕੋਈ ਫੈਮਲੀ ਹੈਗੇ ਹੈ, ਉਹਨਾਂ ਦੇ ਪਤਾ ਨਹੀਂ, ਹੁਣ ਮੈਨੂੰ ਨਹੀਂ ਪਤਾ ਡਿਟੇਲ ਕਿਸ ਤਰ੍ਹਾਂ ਦੀ ਉਸ ਬੱਚੇ ਨਾਲ ਕੀ ਕਿੰਨੀ ਕੁ ਉਹਨੂੰ ਹੈਲਪ ਮਿਲੀ ਹੈ, ਨਹੀਂ ਮਿਲੀ, ਪਰ ਉਹ ਵੱਡਾ ਹੈ. ਪਰ ਉਦੋਂ ਫਰਸਟ੍ਰੇਸ਼ਨ, ਗੁੱਸਾ ਉਹ ਆਮ ਵਕਤ ਨਹੀਂ ਉਹਨੂੰ ਕਰ ਸਕਦਾ, ਛੋਟੀ ਜਿਹੀ ਗੱਲ 'ਤੇ ਗੁੱਸਾ ਆ ਜਾਏਗਾ, ਐਂਡ ਦੈਨ ਇਟਸ ਵੈਰੀ ਓਬਵੀਅਸ ਦੈਟ ਹੀ ਕੈਨੋਟ ਹੈਂਡਲ ਦੈਟ. ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਫੰਕਸ਼ਨੈਲਿਟੀ ਇਸ਼ੂਜ਼ ਆਉਂਦੀਆਂ ਜਦੋਂ ਡੀਲ ਨਹੀਂ ਕਰ ਸਕਦੇ, ਉਹ ਮੈਨੂੰ ਲੱਗਦਾ ਕਿ ਉਹ ਬੜਾ ਮੁਸ਼ਕਿਲ ਹੋ ਜਾਂਦਾ ਬਾਅਦ 'ਚ ਪੇਰੈਂਟਸ ਵਾਸਤੇ ਵੀ, ਔਰ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਵਿਆਹ ਵੀ ਹੋ ਗਏ ਔਰ ਪ੍ਰੋਬਲਮਸ ਕੰਟੀਨਿਊ ਹੁੰਦੀਆਂ. ਸਬਸਟੈਂਸ ਅਬਿਊਜ਼ ਵੀ ਕਈ ਰੀਜ਼ਨਸ ਜਦੋਂ ਬਣਦੇ ਆ, ਤੇ ਇਹ ਹੁੰਦਾ ਕਿ ਬਚਪਨ 'ਚ ਤੁਸੀਂ ਕੋਈ ਇਸ਼ੂ ਸੀਗਾ ਜਿਹੜਾ ਐਡਰੈਸ ਨਹੀਂ ਕੀਤਾ. ਸੋ ਐਨੀ ਮੋਰ ਕੇਸਿਸ ਯੂਵ ਸੀਨ ਲਾਈਕ ਦੈਟ? ਹਾਂ, ਇਸ ਤਰ੍ਹਾਂ ਦੇ ਬਹੁਤ ਕੇਸਿਸ ਨੇ. ਬੇਸਿਕਲੀ ਇਹ ਕਹਿੰਦੇ ਨੇ ਕਿ ਚਾਈਲਡ ਜਿਹੜਾ ਦੋ ਸਾਲ ਤੋਂ 5 ਸਾਲ ਦੀ ਉਮਰ ਵਿੱਚ ਜੋ ਦੇਖਦਾ ਹੈ, ਜੋ ਵਾਚ ਕਰਦਾ ਹੈ ਬਿਹੇਵੀਅਰ ਈਵਨ ਆਪਣੇ ਪੇਰੈਂਟਸ ਦਾ, ਉਹ ਉਹਨੂੰ ਇਨਹੈਰਿਟ ਕਰ ਲੈਂਦੇ ਨੇ ਜੀ, ਔਰ ਉਹਨੂੰ ਕਾਪੀ ਕਰਦੇ, ਜਾਂ ਉਹਨਾਂ ਨਾਲ ਕੋਈ ਐਸੀ ਇੰਸੀਡੈਂਟਸ ਹੋਈਆਂ ਹੋਣ ਉਸ ਏਜ ਵਿੱਚ, ਉਹ ਹਮੇਸ਼ਾ ਇੰਪ੍ਰਿੰਟ ਬਣ ਜਾਂਦਾ ਹੈ.
ਜਿਸ ਤਰ੍ਹਾਂ ਅਸੀਂ ਦੇਖਿਆ ਜਿਹੜੀ ਫੈਮਿਲੀਜ਼ 1947 ਦੇ ਮੈਸਕਰ 'ਚੋਂ ਲੰਘੀਆਂ ਨੇ, ਉਹਨਾਂ ਵਿੱਚ ਜ਼ਿਆਦਾ ਐਂਗਜ਼ਾਇਟੀ ਆ, ਹਮੇਸ਼ਾ ਟੈਂਸ ਰਹਿੰਦੇ, ਕਿਉਂਕਿ ਉਹਨਾਂ ਦੇ ਘਰ ਸੀ ਇੱਕ ਸਵੇਰ ਨੂੰ ਅਤੇ ਪਤਾ ਚੱਲਿਆ ਉਹਨਾਂ ਦੇ ਘਰ ਖੋ ਗਏ, ਉਹਨਾਂ ਦੇ ਭਰਾ ਭੈਣ ਵਿਛੜ ਗਏ, ਕਿੰਨਾ ਕੁਛ ਹੋਇਆ। ਉਹ ਪੇਰੈਂਟਸ ਹਮੇਸ਼ਾ ਹੀ ਐਂਗਜ਼ਾਇਟੀ ਰਹਿੰਦੀ ਹੈ ਉਹਨਾਂ ਨੂੰ, ਰਿਸਕ ਟੇਕਿੰਗ ਕਪੈਸਿਟੀ ਨਹੀਂ ਹੈ ਉਹਨਾਂ, ਹਾਂਜੀ, ਯੂ ਨੋ, ਡਰ ਕੇ ਰਹੋ, ਬਸ ਥੋੜ੍ਹਾ ਕਰੋ, ਪਰ ਰਾਈਟ, ਦੇ ਆਲਵੇਜ਼ ਫੀਅਰਫੁਲ। ਯੈਸ ਜੀ, ਸੋ ਬੇਸਿਕਲੀ ਉਹ ਇੰਸੀਡੈਂਟਸ ਦੇ ਕਾਰਨ ਉਹਨਾਂ ਦਾ ਬਿਹੇਵੀਅਰ ਇਸ ਤਰ੍ਹਾਂ ਹੋ ਗਿਆ, ਟਰਾਮਾ ਹੋ ਗਿਆ, ਉਹਦਾ ਇਫੈਕਟ ਹੁੰਦਾ। ਇਸੇ ਤਰ੍ਹਾਂ ਇਹ ਬੱਚੇ ਜਿਹੜੇ, ਕਈ ਤਾਂ ਜੈਨੇਟਿਕ ਡਿਸਬਿਲਟੀਜ਼ ਹੈ, ਕਈਆਂ ਦੇ ਇਨਵਾਇਰਮੈਂਟਲ ਸਟ੍ਰੈਸ ਹੁੰਦਾ, ਹੁਣ ਜੋ ਵੀ ਰੀਜ਼ਨ ਹੋਏਗਾ, ਜੈਨੇਟਿਕ ਵੀ ਹੋ ਸਕਦਾ, ਡਿਸਬਿਲਟੀ ਤਾਂ ਆ ਗਈ, ਹੁਣ ਅਸੀਂ ਉਹਨੂੰ ਅਗਰ ਅਸੀਂ ਅਵੋਇਡ ਕਰੀਏ, ਉਹਨੂੰ ਸੋਚੀਏ ਨਹੀਂ ਨਹੀਂ ਸਾਡਾ ਬੱਚਾ ਬਿਲਕੁਲ ਠੀਕ ਠਾਕ ਹੈ, ਔਰ ਤੁਹਾਨੂੰ ਦਿਲ ਵਿੱਚ ਪਤਾ ਹੈ ਕਿ ਤੁਹਾਡਾ ਬੱਚਾ ਨੋਰਮਲੀ, ਮਾਂ ਨੂੰ ਹਮੇਸ਼ਾ ਪਤਾ ਚੱਲ ਜਾਂਦਾ ਕਿ ਮੇਰਾ ਬੱਚਾ ਨੋਰਮਲ ਨਹੀਂ ਹੈ, ਪਰ ਮਾਂ ਦੀ ਓਵਰ ਪ੍ਰੋਟੈਕਸ਼ਨ ਜਿਹੜੀ ਹੈ ਬੱਚੇ ਵਾਸਤੇ ਬਹੁਤ ਹੀ ਹਾਰਮਫੁਲ ਹੋ ਸਕਦੀ ਹੈ। ਸੋ ਇਹ ਗੱਲ ਹੋ ਗਈ ਕਿ ਹੁਣ ਉਹਨੂੰ ਸਟਿਗਮੇ ਵਾਕਣ ਲੈਣਾ ਜਾਂ ਹਾਈਡ ਕਰਨਾ, ਤੇ ਬਾਅਦ ਵਿੱਚ ਸਾਰੀ ਉਮਰ ਵਾਸਤੇ ਬੱਚੇ ਵਾਸਤੇ ਵੀ ਪ੍ਰੋਬਲਮ ਹੋਣੀ, ਬੱਚੇ ਵਾਸਤੇ, ਬੱਚੇ ਵਾਸਤੇ, ਬੱਚੇ ਦੀ ਵਾਈਫ ਵਾਸਤੇ, ਬੱਚੇ ਦੇ ਬੱਚਿਆਂ ਵਾਸਤੇ, ਤੁਹਾਡੀ ਇੱਕ ਮਾਂ ਦੀ ਗਲਤੀ ਨਾਲ ਪੂਰੇ ਖਾਨਦਾਨ, ਦੋ ਖਾਨਦਾਨ ਬਰਬਾਦ ਹੋ ਗਏ, ਔਰ ਉਹ ਫਿਰ ਐਂਗਜ਼ਾਇਟੀ ਤੁਹਾਡੇ ਨਾਲ ਵੀ ਚੱਲੇਗੀ, ਕਿਉਂਕਿ ਤੁਸੀਂ ਐਜ਼ ਅ ਗ੍ਰੈਂਡ ਮਦਰ ਦੇਖੋਗੇ ਕਿ ਬੱਚੇ ਵੀ ਸਫ਼ਰ ਕਰ ਰਹੇ ਨੇ। ਤਾਂ ਬੈਸਟ ਚੀਜ਼ ਇਹੀ ਹੈ, ਮਾਂ ਅਗਰ ਜਨਮ ਦਿੰਦੀ ਹੈ, ਪ੍ਰੋਟੈਕਸ਼ਨ ਵੀ ਮਾਂ ਨੇ ਹੀ ਦੇਣੀ ਹੈ, ਅਗਰ ਉਹਨੂੰ ਲੱਗੇ। ਖੁੱਲ੍ਹਾ ਤੁਸੀਂ ਮਤਲਬ ਛੁੱਟੀ ਦੇ ਰਹੇ ਹੋ, ਫਾਦਰ ਐਂਡ ਮਦਰ ਬੋਥ ਹੈਵ ਟੂ ਡੂ, ਫਾਦਰ ਫਾਦਰ ਆਫ ਕੋਰਸ, ਫਾਦਰ ਵੀ, ਮਦਰ ਦੀ ਸਿਰਫ ਇੰਟੂਇਸ਼ਨ ਹੁੰਦੀ ਹੈ, ਰਾਈਟ, ਇੱਕ ਵਾਰੀ ਉਹਨੂੰ ਪਤਾ ਚੱਲੇ ਤੇ ਫਾਦਰ ਨੂੰ ਵੀ, ਦੋਨੋਂ ਇਨਵੋਲਵ ਹੋ ਜੀ। ਅਗਰ ਵਾਟ ਜਸਲੀ ਮੀਨਸ ਇਜ਼ ਦੈਟ ਯੂ ਨੋ ਮਦਰਸ ਸਪੈਂਡ ਮੋਰ ਟਾਈਮ ਵਿਦ ਕਿਡਸ, ਅੱਜ ਕੱਲ੍ਹ ਵਾਸਤੇ ਯੂ ਨੋ ਇਕੁਅਲ ਹੋ ਗਿਆ, ਯੰਗ ਜਨਰੇਸ਼ਨ ਦੇ ਆਰ ਸਪੈਂਡਿੰਗ ਯੂ ਨੋ ਇਕੁਅਲ ਟਾਈਮ ਬਿਕੋਜ਼ ਬੋਥ ਆਰ ਵਰਕਿੰਗ, ਹਾਂਜੀ। ਸੋ ਮਤਲਬ ਕਹਿੰਦਾ ਕਿ ਪੇਰੈਂਟ ਨੂੰ ਜ਼ਿਆਦਾ ਪਤਾ ਹੈ, ਸੋ ਬੀ ਮਾਈਂਡਫੁਲ, ਹਾਂਜੀ। ਫਿਰ ਉਸ ਤੋਂ ਬਾਅਦ ਪੂਰੀ ਫੈਮਿਲੀ, ਮੈਂ ਕਹਿੰਦੀ ਪੂਰੀ ਆਰਮੀ ਹੋਣੀ ਚਾਹੀਦੀ। ਮੇਰੇ ਕੋਲ ਕਈ ਫੈਮਿਲੀਜ਼ ਆਈਆਂ, ਉਹਨਾਂ ਦੇ ਦੋ ਦੋ ਤਿੰਨ ਤਿੰਨ ਬੱਚਿਆਂ ਨੂੰ ਡਿਸਬਿਲਟੀ ਹੈ, ਮੈਂ ਉਹਨਾਂ ਮਦਰਸ ਨੂੰ ਪੁੱਛਦੀ ਹਾਂ ਤੁਸੀਂ ਕਿਸ ਤਰ੍ਹਾਂ ਡੀਲ ਕਰਦੇ ਆ, ਉਹਨਾਂ ਦੀ ਸਵੇਰ ਤੋਂ ਰਾਤ ਸੱਤੋ ਦਿਨ ਉਹ ਨੋਨ ਸਟਾਪ ਕੰਮ ਕਰਦੀਆਂ ਨੇ, ਉਹ ਹਰ ਇੱਕ ਬੱਚੇ ਨੂੰ ਕੋਈ ਨਾ ਕੋਈ ਥੈਰੇਪੀ 'ਤੇ ਲਿਜਾਣਾ ਹੈ, ਉਹਨੂੰ ਪਿੱਕ ਕਰਨਾ ਹੈ, ਅਤੇ ਸੱਤੋ ਦਿਨ ਉਹਨਾਂ ਮਾਂ ਪਿਓ ਦਾ ਇਹੀ ਕੰਮ ਹੈ, ਉਹਨਾਂ ਨੇ ਆਪਣੀ ਆਪਣੀ ਡਿਊਟੀਜ਼ ਬਣੀਆਂ ਹੋਈਆਂ ਨੇ, ਪਰ ਕੀ ਕਰਨ, ਅਵੋਇਡ ਨਹੀਂ ਕਰ ਸਕਦੇ। ਉਹ ਲੀਡਰ ਬਣ ਕੇ ਅੱਗੇ ਆ ਕੇ ਸਾਰੇ ਬੱਚਿਆਂ ਨੂੰ ਜੋ ਹੈਲਪ ਚਾਹੀਦੀ ਦੇ ਰਹੇ, ਜਿਹੜੀ ਫ੍ਰੀ ਸਰਵਿਸ ਉਹਨਾਂ ਨੇ ਸਾਰੀਆਂ ਲਿੱਤੀਆਂ ਹੋਈਆਂ, ਜਿੱਥੇ ਟਰਾਂਸਪੋਰਟੇਸ਼ਨ ਮਿਲ ਰਹੀ ਹੈ ਉਹਦਾ ਐਡਵਾਂਟੇਜ ਉਠਾਉਂਦੇ ਨੇ, ਕਿੱਥੇ ਬੱਚੇ ਨੂੰ ਐਕਸਟਰਾ ਵਾਈਟਾਮਿਨਸ ਮਿਲ ਰਿਹਾ, ਅਗਰ ਡਾਕਟਰ ਪ੍ਰਿਸਕ੍ਰਾਈਬ ਕਰਦਾ ਉਹ ਵੀ ਲੈ ਰਹੇ ਨੇ, ਸਪੈਸ਼ਲ ਫੂਡ ਆਈਟਮਸ ਮਿਲ ਰਹੇ ਨੇ, ਬਿਕੋਜ਼ ਤੁਸੀਂ ਵੈਲਿਊਏਸ਼ਨ ਕਰਵਾਓਗੇ ਤੇ ਸਾਰਾ ਕੁਝ ਫਾਲੋ ਹੁੰਦਾ ਮਿਲਦੀਆਂ ਹੈ, ਯੂ ਕੈਨ ਗੈਟ ਫੂਡ। ਸੋ ਹੋਰ ਕਿਸ ਤਰ੍ਹਾਂ ਦੀਆਂ ਸਰਵਿਸਿਜ਼ ਹੈ ਜਿਹੜੀਆਂ ਸ਼ਾਇਦ ਆਈ ਮੀਨ ਬਹੁਤ ਸਾਰੇ ਬੰਦਿਆਂ ਨੂੰ ਪਤਾ ਹੋਣਾ, ਬਟ ਕਿਸ ਤਰ੍ਹਾਂ ਦੀਆਂ ਈਵਨ ਫੂਡ ਤੱਕ ਮਿਲ ਸਕਦੇ, ਮਤਲਬ ਵਾਟ ਐਵਰ ਦਾ ਚਾਈਲਡ ਨੀਡਸ, ਟਰਾਂਸਪੋਰਟੇਸ਼ਨ ਤੁਸੀਂ ਕਹਿ ਰਹੇ ਸੀ, ਵੀਲ ਚੇਅਰ, ਅਗਰ ਆਡੀਟਰੀ ਡਿਲੇ ਹੈਗਾ ਤੇ ਫਿਰ ਉਹਨਾਂ ਨੂੰ ਹੀਅਰਿੰਗ ਏਡ ਦਿੰਦੇ ਨੇ, ਸਪੈਸ਼ਲ ਕੰਪਿਊਟਰਸ। ਮੇਰਾ ਇੱਕ ਬੱਚਾ ਹੈ ਜਿਹਨਾਂ ਵਿਜ਼ਨ ਬਹੁਤ ਪੂਅਰ ਹੈ, ਉਹਨੂੰ ਸਪੈਸ਼ਲ ਕੰਪਿਊਟਰ ਦਿੰਦਾ, ਜਿਹੜਾ ਵਿਜ਼ੂਅਲੀ ਬਲਾਈਂਡ ਜਿਹੜੇ ਬੱਚੇ ਹੈ ਉਹਨਾਂ ਵਾਸਤੇ, ਉਹਨਾਂ ਦੇ ਲੈਟਰਸ ਔਰ ਨੰਬਰਸ ਵੱਡੇ ਹੁੰਦੇ ਨੇ, ਉਹਨਾਂ ਨੂੰ ਉਹ ਫ੍ਰੀ ਮਿਲਦਾ, ਬੁੱਕਸ ਮਿਲਦੀਆਂ ਨੇ, ਦੇ ਗਿਵ ਟੋਇਜ਼, ਲਰਨਿੰਗ ਟੋਇਜ਼, ਜਿਹਨਾਂ ਬੱਚਿਆਂ ਨੂੰ ਮੋਟਰ ਸਕਿੱਲਸ ਪੂਅਰਸ ਹੈ ਉਹਨਾਂ ਨੂੰ ਟੋਇਜ਼ ਦਿੰਦੇ ਨੇ ਘਰ ਵਿੱਚ, ਤਾਂ ਕਿ ਉਹ ਮਾਂ ਪਿਓ ਘਰ ਰੱਖਣ, ਮਸਲ ਸਟਰੈਂਥਿੰਗ ਵਾਸਤੇ। ਜਿਮ ਥੈਰੇਪੀ, ਅਗਰ ਜਿਮ ਤੁਸੀਂ ਨਹੀਂ ਲਿਜਾ ਸਕਦੇ, ਤੁਹਾਡੇ ਕੋਲ ਕਾਰ ਨਹੀਂ ਹੈ, ਪੇਰੈਂਟਸ ਡਰਾਈਵ ਨਹੀਂ ਕਰਦੇ ਜਾਂ ਕਾਰ ਨਹੀਂ ਹੈ, ਤਾਂ ਉਹ ਕਹਿੰਦੇ ਤੁਸੀਂ ਟਰਾਂਸਪੋਰਟੇਸ਼ਨ ਵਾਊਚਰ ਲੈ ਲਓ ਸਾਡੇ ਕੋਲ, ਬੱਚੇ ਨੂੰ ਸਰਵਿਸ ਮਿਲ ਰਹੀ ਹੈ, ਟਰਾਂਸਪੋਰਟੇਸ਼ਨ ਵਾਊਚਰ ਲਓ ਅਤੇ ਬੱਚੇ ਨੂੰ ਲੈ ਕੇ ਜਾਓ, ਯੂ ਨੋ। ਕੋਈ ਵੀ ਚੀਜ਼ ਮਤਲਬ ਮੁਸ਼ਕਿਲ ਹੈ, ਹੋਏਗਾ ਨਹੀਂ, ਉਹਦੇ 'ਚ ਨਾ ਰੋਕੋ, ਆਸਕ, ਮਤਲਬ ਤਾਂ ਬਿਲਕੁਲ ਉਹੀ ਗੱਲ ਹੋ ਗਈ, ਵੀ ਆਰ ਐਟ ਅ ਪਲੇਸ, ਵੀ ਆਰ ਇਨ ਦੈਟ ਜਨਰੇਸ਼ਨ ਔਰ ਮੇ ਬੀ ਇਨ ਦਾ ਕੰਟਰੀ, ਕਿ ਆਸਕ ਐਂਡ ਇਟ ਵਿਲ ਬੀ ਗਿਵਨ, ਯੈਸ, ਯੂ ਨੋ, ਪਰ ਆਸਕ, ਹਾਂਜੀ, ਜੇ ਆਪੇ ਨਹੀਂ ਦੇਣਗੇ, ਆਪੇ ਨਹੀਂ ਨਾ ਕਿਸੇ ਨੂੰ ਪਤਾ, ਉਹ ਤਾਂ ਬੱਚਾ ਵੀ ਰੋਂਦੇ, ਮਾਂ ਵੀ ਨਹੀਂ ਦੁੱਧ ਦਿੰਦੀ, ਕਹਿੰਦੇ ਆ ਨਾ, ਕਿ ਰੋਏ ਬਿਨਾ ਤੇ ਦੁੱਧ ਵੀ ਨਹੀਂ ਮਿਲਦਾ, ਸੋ ਯੂ ਹੈਵ ਟੂ, ਐਂਡ ਆਸ ਤਾਂ ਹੀ ਕਰਾਂਗੇ ਜਦੋਂ ਇੱਕ ਵਾਰੀ ਐਕਸੈਪਟ ਕਰ ਲਾਂਗੇ, ਦੈਟ ਇਜ਼ ਦ ਮੋਸਟ ਇੰਪੋਰਟੈਂਟ ਥਿੰਗ, ਦੇਰ ਇਜ਼ ਸਮਥਿੰਗ ਵਿਚ ਮਾਈ ਚਾਈਲਡ ਨੀਡਸ ਵਿਚ ਮੇ ਬੀ ਬਾਕੀ ਸਾਰਿਆਂ ਨੂੰ ਸ਼ਾਇਦ ਨਹੀਂ ਚਾਹੀਦਾ, ਮੈਨੂੰ ਚਾਹੀਦਾ, ਹਾਂਜੀ। ਆਈ ਅੰਡਰਸਟੈਂਡ ਕਿ ਪੇਰੈਂਟਸ ਨੂੰ ਮਤਲਬ ਬਹੁਤ ਐਂਗਜ਼ਾਇਟੀ ਹੁੰਦੀ, ਮੇਰੇ ਬੱਚੇ ਨੂੰ ਡਿਸੇਬਿਲਟੀ ਹੈ, ਆਈ ਕੈਨ ਅੰਡਰਸਟੈਂਡ, ਸੋ ਹਾਰਡ, ਬਟ ਇਹ ਮਾਂ ਨੂੰ ਔਰ ਪਿਓ ਨੂੰ ਆਪਣਾ ਜਿਗਰਾ ਰੱਖ ਕੇ ਅਤੇ ਇਹ ਸੋਚਣਾ ਚਾਹੀਦਾ, ਹੁਣ ਮੈਂ ਮੇਰੇ ਬੱਚੇ ਨੂੰ ਇਹ ਬਿਮਾਰੀ ਹੈ
ਔਰ ਹੁਣੇ ਮੈਂ ਸ਼ੁਰੂ ਹੋਵਾਂਗਾ ਹੈਲਪ ਲਵਾਂਗਾ ਤੇ ਡਿਸੇਬਿਲਟੀ ਕੱਟ ਜਾਏਗੀ ਮੈਨੇਜ ਕਰਨਾ ਨਾਰਮਲ ਲਾਈਫ ਹੋਏਗੀ ਬੱਚੇ ਦੀ ਡਿਪੈਂਡਿੰਗ ਔਨ ਕਿ ਕਿੰਨੀ ਹੈਗੀ ਹੈ ਤੇ ਯੂ ਨੋ ਮੈਨੇਜੇਬਲ ਹੋਣਾ ਮੇਨ ਇਹ ਨਹੀਂ ਹੈਗਾ ਕਿ ਡਾਇਗਨੋਸਿਸ ਕਰਕੇ ਟੋਟਲ ਟ੍ਰੀਟਮੈਂਟ ਹੋ ਜਾਏ ਹਾਂਜੀ ਹੁੰਦਾ ਬਹੁਤ ਅੱਛੀ ਗੱਲ ਹੈ ਪਰ ਟੋਟਲ ਟ੍ਰੀਟਮੈਂਟ ਨਾਲੋਂ ਯੂ ਨੋ ਹਾਊ ਟੂ ਮੈਨੇਜ ਇਟ ਐਗਜੈਕਟਲੀ ਬੈਟਰ ਐਗਜੈਕਟਲੀ ਈਵਨ ਦ ਚਾਈਲਡ ਐਂਡ ਦ ਫੈਮਿਲੀ ਹਾਂਜੀ ਔਰ ਟੀਚਰ ਜਿਹੜੇ ਸਾਡੇ ਥੈਰੇਪਿਸਟ ਜਾਂਦੇ ਨਾ ਘਰ ਉਹ ਪੇਰੈਂਟਸ ਨੂੰ ਨਾਲ ਬਿਠਾ ਕੇ ਦਿਖਾਉਂਦੇ ਨੇ ਦੇਖੋ ਮੈਂ ਇਹ ਟੈਕਨੀਕ ਅਪਲਾਈ ਕੀਤਾ ਤੁਹਾਡਾ ਬੇਟਾ ਜਾਂ ਬੇਟੀ ਇਸ ਵੇ ਨਾਲ ਲਰਨ ਕਰਦਾ ਕਈ ਬੱਚੇ ਉਹਨਾਂ ਨੂੰ ਤੁਸੀਂ ਸਾਰੀ ਕਿਤਾਬਾਂ ਪੜ੍ਹਾ ਦਿਓ ਨਹੀਂ ਰਿਸਪੋਂਡ ਕਰਦੇ ਪਰ ਤੁਸੀਂ ਵਾਈਟ ਪੇਪਰ 'ਤੇ ਲੈ ਕੇ ਪਿਕਚਰਸ ਡਰਾ ਕਰੋ ਜਾਂ ਉਹਨਾਂ ਨੂੰ ਕੰਪਿਊਟਰ 'ਤੇ ਵਿਦ ਪਿਕਚਰਸ ਕੋਈ ਸਟੋਰੀ ਬੁੱਕ ਪੜ੍ਹਾਓ ਉਹ ਰਾਈਟ ਵੇ ਅੰਡਰਸਟੈਂਡ ਕਰਦੇ ਦੈਟ ਮੀਨਸ ਦੇ ਆਰ ਵਿਜੂਅਲ ਕਈ ਬੱਚੇ ਟੈਕਟਾਈਲ ਹੁੰਦੇ ਆ ਟੈਕਟਾਈਲ ਮਤਲਬ ਉਹਨਾਂ ਨੂੰ ਹਰ ਚੀਜ਼ ਸਿਖਾਉਣੀ ਹੈ ਨਾ ਜਿਹੜੀ ਉਹ ਬਲੋਕਸ ਨੂੰ ਟੱਚ ਕਰਕੇ ਇਹ ਉਹਨੂੰ ਹੱਥ 'ਚ ਦਿੱਤਾ ਇਹ ਬਲੋਕ ਇਹ ਵੀ ਇਹ ਡਿਸਲੈਕਸਿਕ ਬੱਚਿਆਂ ਵਾਸਤੇ ਹੁੰਦਾ ਹੈ ਅਤੇ ਕਿੰਨੇ ਸਾਰੇ ਮਲਟੀ ਸੈਂਸਰੀ ਟੈਕਨੀਕਸ ਹੈਗੇ ਨੇ ਵਿਲਸਨ ਰੀਡਿੰਗ ਮੈਥਡ ਹੈ ਔਟਨ ਗਿਲਿੰਗਹੈਮ ਮੈਥਡ ਹੈਗਾ ਇਹ ਸਾਰੇ ਡਿਫਰੈਂਟ ਡਿਫਰੈਂਟ ਮੈਥਡਸ ਹੈ ਜਿਹਦੇ ਨਾਲ ਡਿਸਲੈਕਸੀਆ ਡਿਸਲੈਕਸੀਆ ਵਾਲੇ ਬੱਚੇ ਰਿਵਰਸ ਪੜ੍ਹਦੇ ਨੇ ਹਮੇਸ਼ਾ ਤੁਸੀਂ ਅਗਰ ਲਿਖਿਆ ਨਾ ਦ ਡੋਗ ਇਜ਼ ਵਾਈਟ ਅਤੇ ਉਹ ਵਾਈਟ ਇਜ਼ ਡੋਗ ਪੜ੍ਹੇਗਾ ਇਹ ਨਹੀਂ ਕਿ ਹੁਣ ਤੁਸੀਂ ਸੋਚੋ ਕਿ ਕਿਉਂ ਪੜ੍ਹ ਰਿਹਾ ਉਹਦੇ 'ਤੇ ਤੁਸੀਂ ਗੁੱਸਾ ਨਹੀਂ ਕਰ ਸਕਦੇ ਪਰ ਉਹਦਾ ਬ੍ਰੇਨ ਆਰਡਰ ਹੀ ਕਰ ਰਿਹਾ ਇੱਥੋਂ ਪੜ੍ਹਨਾ ਉਹ ਇੱਥੋਂ ਨਹੀਂ ਪੜ੍ਹੇਗਾ ਆਈ ਮੀਨ ਉਹ ਡਿਸਲੈਕਸੀਆ ਵੀ ਬੜੀ ਤਰ੍ਹਾਂ ਦਾ ਹੈ ਮਾਈਲਡਰ ਕਿਸ ਤਰ੍ਹਾਂ ਵੀ ਦਿਸ ਇਜ਼ ਵਨ ਆਫ ਦ ਕਾਇੰਡ ਜਿੱਥੇ ਬੱਚਾ ਪੁੱਠਾ ਪੜ੍ਹੇਗਾ ਸੋ ਗੱਲ ਸਾਰੀ ਉਨੀ ਆ ਜਾਂਦੀ ਹੈ ਜਿਸ ਤਰ੍ਹਾਂ ਜਸਲੀਨ ਕਹਿ ਰਹੀ ਹੈ ਕਿ ਬੜੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਹੋ ਸਕਦੀਆਂ ਬਟ ਦੈਨ ਐਕਸੈਪਟਿੰਗ ਇਟ ਦ ਵੇ ਇਟ ਇਜ਼ ਐਂਡ ਗੈਟਿੰਗ ਬੈਟਰ ਇਟ ਇਟ ਬਾਏ ਟੇਕਿੰਗ ਹੈਲਪ ਐਂਡ ਕਮਾਲ ਦੀ ਗੱਲ ਹੈ ਕਿ ਸਾਰਾ ਫ੍ਰੀ ਅਸੀਂ ਇਹ ਕੰਮ ਕਰਦੇ ਹਾਂ ਸਕੂਲ ਵਾਲੇ ਡਿਪਾਰਟਮੈਂਟ ਆਫ ਐਜੂਕੇਸ਼ਨ ਦਾ ਆਰਡਰ ਆਉਂਦਾ ਸਾਨੂੰ ਕਿ ਬੱਚਾ ਰਹਿੰਦਾ ਹੈ ਬ੍ਰੋਂਕਸ ਰਹਿੰਦਾ ਹੈ ਕੁਈਨਸ ਰਹਿੰਦਾ ਹੈ ਉਹਨੂੰ 10-10 ਆਵਰਸ ਅ ਵੀਕ ਚਾਹੀਦੇ ਨੇ ਤੇ ਤੁਸੀਂ ਇਸ ਟਾਈਪ ਦਾ ਥੈਰੇਪਿਸਟ ਦਿਓ ਫਿਰ ਉਹ ਅਸੀਂ ਅਸਾਈਨ ਕਰਦੇ ਹਾਂ ਅਤੇ ਸਾਡਾ ਥੈਰੇਪਿਸਟ ਉਹਨਾਂ ਦੇ ਘਰ ਜਾਂਦਾ ਸਰਵਿਸਿਸ ਸ਼ੁਰੂ ਹੋ ਜਾਂਦੀਆਂ ਔਰ ਅਰਵਿੰਦ ਜੀ ਕਿੰਨਾ ਅੱਛੀ ਗੱਲ ਮੈਂ ਤੁਹਾਨੂੰ ਦੱਸਾਂ ਅਗਰ ਤੁਹਾਡੇ ਬੱਚੇ ਦੇ ਜਿਹੜਾ ਉਹ ਹਰ 2 ਸਾਲਾਂ ਬਾਅਦ ਫਿਰ ਇਵੈਲੂਏਟ ਕਰਦੇ ਨੇ ਅਗਰ ਉਹਨਾਂ ਨੂੰ ਲੱਗਦਾ ਇੰਪਰੂਵਮੈਂਟ ਆਈ ਨਹੀਂ ਜਾਂ ਥੋੜ੍ਹੀ ਹੈ ਤਾਂ ਉਹ ਸਰਵਿਸਿਸ ਵਿਲ ਕੰਟੀਨਿਊ ਇਹ ਨਹੀਂ ਕਿ ਕਹਿਣਗੇ ਜੀ ਬਸ ਹੁਣ ਪੈਸੇ ਖਤਮ ਹੋ ਗਏ ਨਹੀਂ ਉਹ ਸਰਵਿਸਿਸ ਕੰਟੀਨਿਊ ਕਰਦੇ ਕਈ ਕੇਸਿਸ ਹੈ ਜਿਹਦੇ ਡਿਪਾਰਟਮੈਂਟ ਆਫ ਐਜੂਕੇਸ਼ਨ ਫੀਲ ਕਰਦਾ ਹੈ ਹੁਣ ਇਹ ਬੱਚਾ ਦਾ ਇਹ ਗ੍ਰੇਡ ਲੈ ਰਿਹਾ ਪਰ ਮਾਂ ਪਿਓ ਫਿਰ ਲੜਦੇ ਨੇ ਨਹੀਂ ਹਾਲੇ ਸਾਨੂੰ ਹੋਰ ਸਰਵਿਸਿਸ ਚਾਹੀਦੀਆਂ ਕਿਉਂਕਿ ਕਹਿੰਦੇ ਨੇ ਅਗਰ ਬੱਚਾ ਹੁਣ ਠੀਕ ਕਰ ਰਿਹਾ ਹੈ ਤੇ ਅਗਰ ਸਟਾਪ ਕਰ ਦਿਓ ਤਾਂ ਕਈ ਵਾਰੀ ਉਹ ਵਾਪਸ ਚਲੇ ਜਾਂਦੇ ਨੇ ਸੋ ਸਮਟਾਈਮਸ ਉਹ ਡਿਫਰੈਂਟ ਡਿਫਰੈਂਟ ਕੇਸ ਤੇ ਡਿਪੈਂਡ ਕਰਦਾ ਕਿ ਕੋਈ ਤੇ ਹੈਲਪ ਕਰਕੇ ਉਹ ਚਾਲੂ ਕਹਿੰਦੇ ਨਾ ਡਿਲੇਡ ਸਪੀਚ ਹੋਈ ਉਹਨਾਂ ਨੂੰ ਹੈਲਪ ਕੀਤੀ ਉਹ ਤੁਰ ਪਿਆ ਦੌੜ ਪਿਆ ਬਟ ਅਨਦਰ ਥਿੰਗ ਇਜ਼ ਕਿ ਜਿਹੜਾ ਕਿ ਹਰ ਵੇਲੇ ਉਹਨੂੰ ਹੈਲਪ ਚਾਹੀਦੀ ਹੈ ਦੈਨ ਹੀ ਕੈਨ ਡੂ ਬੈਟਰ ਸੋ ਉਸ ਤਰ੍ਹਾਂ ਦੇ ਬੱਚਿਆਂ ਨੂੰ ਕੰਸਟੈਂਟਲੀ ਇੱਕ ਹੈਲਪ ਚਾਹੀਦੀ ਹੈ ਯੈਸ ਸੋ ਦੇ ਆਰ ਡਿਫਰੈਂਟ ਕਾਈਂਡਸ ਆਫ ਹੈਲਪਸ ਐਂਡ ਆਲ ਆਰ ਅਵੇਲੇਬਲ ਐਂਡ ਥੈਂਕ ਯੂ ਟੂ ਯੋਰ ਆਰਗਨਾਈਜੇਸ਼ਨ ਹੂ ਇਜ਼ ਸੈਂਡਿੰਗ ਦਿਸ ਇਟਸ ਅ ਗ੍ਰੇਟ ਵਰਕ ਤੁਹਾਨੂੰ ਜਦੋਂ ਦੇਖਦੇ ਹੋਣੇ ਹੋ ਕਿ ਜਦੋਂ ਪੇਰੈਂਟਸ ਨੂੰ ਇੱਕ ਵਾਰੀ ਇਵੈਲੂਏਟ ਹੋ ਜਾਏ ਡਾਇਗਨੋਸ ਹੋ ਜਾਏ ਔਰ ਫਿਰ ਹੈਲਪ ਮਿਲ ਜਾਏ ਐਂਡ ਬੱਚਿਆਂ ਦੇ ਵਿੱਚ ਮੈਨੇਜ ਹੋ ਜਾਣ ਜਾਂ ਬੈਟਰ ਹੋ ਜਾਣ ਜੋ ਵੀ ਉਹ ਕਰ ਰਹੇ ਨੇ ਤਾਂ ਇੱਕ ਸਕੂਨ ਮਿਲਦਾ ਹਾਂਜੀ ਹਾਂਜੀ ਹਾਊ ਡੂ ਯੂ ਫੀਲ ਦੈਨ ਆਈ ਥਿੰਕ ਇਟਸ ਅ ਗ੍ਰੇਟ ਬਿਜ਼ਨਸ ਜਿਹਦੇ ਵਿੱਚ ਇਹ ਫੀਲ ਹੁੰਦਾ ਹੈ ਕਿ ਮੇਰਾ ਇਹ ਬਿਲੀਫ ਹੈ ਕਿ ਹਰ ਆਦਮੀ ਇਸ ਵਰਲਡ ਵਿੱਚ ਆਇਆ ਕੋਈ ਮਿਸ਼ਨ ਲੈ ਕੇ ਅਤੇ ਮੈਨੂੰ ਇਹ ਲੱਗਦਾ ਕਿ ਇਸ ਜੋਬ ਦੇ ਕਰਨ ਨਾਲ ਮੇਰਾ ਜਿਹੜਾ ਲਾਈਫ ਦਾ ਮਿਸ਼ਨ ਹੈ ਉਹ ਪੂਰਾ ਹੋ ਗਿਆ ਜਿਹਦੇ ਵਿੱਚ ਮੈਂ ਹੈਲਪ ਕਰ ਰਹੀ ਹਾਂ ਜਿਹੜੇ ਨਹੀਂ ਆਪਣੇ ਆਪ ਹੈਲਪ ਕਰ ਸਕਦੇ ਫੈਮਿਲੀਜ਼ ਉਹਨਾਂ ਨੂੰ ਹੈਲਪ ਕਰਦੀ ਹਾਂ ਬੜਾ ਵੱਡਾ ਜਿਗਰਾ ਚਾਹੀਦਾ ਉਹਨਾਂ ਦੀ ਕਹਾਣੀਆਂ ਸੁਣਨਾ ਅਤੇ ਫਿਰ ਫੀਲ ਕਰਨਾ ਅਤੇ ਫੀਲ ਕਰਕੇ ਫਿਰ ਉਹਨਾਂ ਦੀ ਜਾ ਕੇ ਹੈਲਪ ਕਰਨਾ ਉਹਦੇ ਵਿੱਚ ਇੰਨੀ ਸੈਟਿਸਫੈਕਸ਼ਨ ਔਰ ਹੈਪੀਨੈਸ ਮਿਲਦੀ ਹੈ ਜਦੋਂ ਪੇਰੈਂਟਸ ਈਮੇਲ ਕਰਦੇ ਸਾਡਾ ਬੱਚਾ ਸਟੂਡੈਂਟ ਆਫ ਦੀ ਮੰਥ ਬਣ ਗਿਆ ਸਾਡਾ ਬੱਚਾ ਹੁਣ ਏ ਗ੍ਰੇਡ ਸਟੂਡੈਂਟ ਬਣ ਗਿਆ ਸਾਡਾ ਬੱਚਾ ਆਨਰ ਰੋਲ ਵਿੱਚ ਆ ਗਿਆ ਕਈ ਬੜੇ ਮੈਥਸ ਵਿੱਚ ਫਿਰ ਐਕਸੈਲ ਜਾਂ ਕਿਸੇ ਪਾਰਟਿਕੂਲਰ ਸਬਜੈਕਟ 'ਚ ਐਕਸੈਲ ਕਰਨ ਲੱਗ ਹਾਂਜੀ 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 ਜਾਂ ਕਾਲਜ ਪਤਾ ਚੱਲਦਾ ਬੜੇ ਸਾਲਾਂ ਸਾਡਾ ਬੱਚਾ ਹੁਣ ਕਾਲਜ ਜਾ ਰਿਹਾ ਤਾਂ ਸਭ ਤੋਂ ਜ਼ਿਆਦਾ ਖੁਸ਼ੀ ਹੁੰਦੀ ਹੈ ਕਿ ਪਿੱਛੇ ਕਿੱਥੇ ਸ਼ੁਰੂ ਹੋਏ ਸੀ ਤੇ ਹੁਣ ਬੱਚਾ ਕਾਲਜ ਜਾ ਰਿਹਾ ਬਹੁਤ ਬਿਊਟੀਫੁਲ ਥੈਂਕ ਯੂ ਸੋ ਮਚ ਇਟਸ ਰੀਅਲੀ ਯੂ ਨੋ ਵੰਡਰਫੁਲ ਟਾਕਿੰਗ ਟੂ ਜਸਲੀਨ ਕਿ ਦਿਸ ਸੋ ਮਚ ਵਿਚ ਇਜ਼ ਵਿਚ ਕੈਨ ਬੀ ਡਨ ਸੋ ਇਕਦਮ ਹੀ ਉਹ ਕਰਕੇ ਆਈ ਨੋ ਇਟਸ ਅ ਇਮੋਸ਼ਨਲ ਟਾਈਮ ਫੋਰ ਪੇਰੈਂਟਸ ਯੂ ਨੋ ਇੱਕ ਵਾਰੀ ਜਦੋਂ ਇਸ ਤਰ੍ਹਾਂ ਦਾ ਕੁਝ ਹੋ ਜਾਏ ਤੇ ਇਮੋਸ਼ਨਲ ਬਟ ਦੈਨ ਟੇਕ ਹੋਲਡ ਆਫ ਯੂਰ ਇਮੋਸ਼ਨਸ ਦਿਸ ਸੋ ਮਚ ਮੋਰ ਵਾਹਿਗੁਰੂ ਨੇ ਅਸੀਂ ਬਾਕੀ ਵੀ ਚੀਜ਼ਾਂ 'ਤੇ ਜਸਲੀਨ ਇੱਥੇ ਗੱਲ ਕਰਦੇ ਹਾਂ ਕਿ ਰੱਬ ਸਾਨੂੰ ਕਿਸੇ ਨਾ ਕਿਸੇ ਜਿਵੇਂ ਤੁਸੀਂ ਹੁਣ ਕਿਹਾ ਨਾ ਚੁਣਦਾ ਹੈ ਸਾਨੂੰ ਹਾਂਜੀ
ਸੋ ਪੇਰੈਂਟ ਤੁਹਾਨੂੰ ਚੁਣਿਆ ਉਸ ਵਾਸਤੇ ਕੋਈ ਮਕਸਦ ਹੈ ਸੋ ਯੂ ਨੋ ਅੱਗੇ ਵਧੋ ਬਿਕੋਜ਼ ਐਂਡ ਡੂ ਯੂਰ ਬੈਸਟ ਯੈਸ ਔਰ ਇੱਥੇ ਹੋ ਬੀ ਗ੍ਰੇਟਫੁਲ ਇੱਥੇ ਹੈਗੇ ਔਰ ਇੰਨੇ ਸਾਰੇ ਪ੍ਰੋਗਰਾਮਸ ਇੰਨੀ ਸਾਰੀ ਹੈਲਪ ਅਵੇਲੇਬਲ ਹੈ ਹੁਣ ਤੁਹਾਡਾ ਜੋਬ ਹੈ ਕਿ ਹਾਊ ਟੂ ਟੇਕ ਦੈਟ ਹੈਲਪ ਇੱਕ ਕਾਲ ਆ ਰਹੀ ਹੈ ਮੈਂ ਕੁਇਕਲੀ ਦੇਖ ਲੈਂਦੀ ਹਾਂ ਹੈਲੋ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਕੌਣ ਬੋਲ ਰਹੇ ਹੋ ਤੁਹਾਨੂੰ ਥੈਂਕ ਯੂ ਸੋ ਮਚ ਹਾਂਜੀ ਸੋ ਇਸੇ ਤਰ੍ਹਾਂ ਕਿ ਇਹ ਨਿਊਯਾਰਕ ਸਟੇਟ ਹੀ ਨਹੀਂ ਸਾਰੇ US ਦੇ ਵਿੱਚ ਅਵੇਲੇਬਲ ਹੈ ਅਸੀਂ ਜ਼ਿਆਦਾ ਬਾਰ ਬਾਰ ਮੁੜ ਤੁੜ ਕੇ ਨਿਊਯਾਰਕ ਸਿਟੀ ਦੀ ਗੱਲ ਕਰਦੇ ਹਾਂ ਕਿਉਂਕਿ ਸਾਡੇ ਕੋਲ ਜਿਹੜੇ ਬੰਦੇ ਇਸ ਵੇਲੇ ਆਏ ਹੋਏ ਹੈ ਜਸਲੀਨ ਨਿਊਯਾਰਕ ਤੋਂ ਹੈ ਮਿਲੀ ਵਾਜ਼ ਫਰੋਮ ਨਿਊਯਾਰਕ ਸਿਟੀ ਬੋਰਡ ਆਫ ਐਜੂਕੇਸ਼ਨ ਸੋ ਇਸ ਪਿੱਛੇ ਸਾਡੀ ਇਸ ਸਿਟੀ ਬਾਰੇ ਗੱਲ ਹੋ ਜਾਂਦੀ ਹੈ ਪਰ ਕਿਉਂਕਿ ਸਾਡੇ ਵਿਊਅਰ ਸਾਰੇ ਨੌਰਥ ਅਮੈਰੀਕਾ 'ਚ ਬੈਠੇ ਹੈ ਸੋ ਵੀ ਮਸਟ ਟੈਲ ਦੈਮ ਕਿ ਹਰ ਇੱਕ ਸਟੇਟ ਵਿੱਚ ਇਹ ਅਵੇਲੇਬਲ ਐਂਡ ਯੂ ਹੈਵ ਟੂ ਐਜੂਕੇਟ ਯੂਰ ਸੈਲਫ with the programs available and sare schoolan de vich you know available hai ek aur gal parents waste bhi workshop available hai agar tusi kive karna hai parents ne support mildi hai badhiya main kya na ki anni services ne ki tusi hairan reh jaoge ek vari tusi ude naal judo accept karo program vich aa gaye oh tuhanu email aan gaya oh tuhanu kehnge tusi apne bacche de disability de bare janna chahnde ho jao khud jao learn karo aur free hai No, I would love to actually, Jasleen, after the show, send me the details of these workshops. Parents so that I would definitely call them and see if I can go or parents who... Sure. Because there's so much, if we know, then we can tell others. So Thik I would love to do things that I can do myself so that I can give them a better way to give parents. Good idea. Yeah. Excellent. So thank you so much. I really, really appreciate a quick... okay, there's a call was coming, but now thank you so much. I know sare bade dhyan naal sun rahe ho and koi zyada sawal assi nahi kitte, but another time kuch hoye sawal tusi arvind@jossbroadcasting.com te likh sakde ho, email kar sakde ho, Facebook page de utte sanu keh sakde ho te Jasleen di vi assi email de rahe ha first episode te vi ditti si tusi ek vari bol vi deo apni Jasleen haan ji n e e l s a j99@gmail.com ਬਹੁਤ ਵਧੀਆ ਥੈਂਕ ਯੂ ਸੋ ਮਚ ਐਂਡ ਹੁਣ ਵਾਸਤੇ ਇੰਨਾ ਹੀ ਥੈਂਕ ਯੂ ਸੋ ਮਚ ਜਸਲੀਨ ਸਤਿ ਸ਼੍ਰੀ ਅਕਾਲ ਥੈਂਕ ਯੂ